साला तरों तहरा पर पुन पुन सीसा वाहे गुरु पुन पुन सीसा बंदों बार बार जगदीशा जिसमें है अमृत ज्ञान है माणक भगत बैराग श्री गुरु ग्रंथ साहिब उद्द बंदों करे अनुराग सदगुर मम बेरी कटहो निज बेरी परचार एह बेरी होए भव सफल बिन बेरी कर पार एकंकारा सतगुरु तेह प्रसाद सच होए वाहे गुरु जी की फतेह बिघ्न विनाशन सोए एकंकारा सतगुरु तेह प्रसाद सच होए वाहे गुरु जी की फतेह बिघ्न विनाशन सोए सतनाम श्री वाहेगुरु साहिब जी। चौपाई हिम मक्खन जब सदन सिधारा भयो सफल निज जन्म सुधारा। हिम मक्खन जब सदन सिधारा। सच्चे पातशाह गरीब नवाज दीन दुनिया दे मालक चवर छतर तख्त दे मालक समर्थ गुरु प्रतख गुरु धन धन सच्चे पातशाह गरीब नवाज सतगुरु जी धन धन श्री गुरु ग्रंथ साहिब जी महाराज। धन धन श्री गुरु ग्रंथ साहिब जी महाराज। बड़े ही प्यार नाल सारियां संगतां दोवें हाथ जोड़ के गज के कहो जी धन धन श्री गुरु ग्रंथ साहिब जी महाराज। धन धन श्री गुरु ग्रंथ साहिब जी धन महाराज। धन श्री गुरु ग्रंथ साहिब जी महाराज। धन धन श्री गुरु ग्रंथ साहिब जी महाराज। सतगुरु जी की पवित्र पावन हाजरी विच सुभायमान गुरु जी की प्यारी साजी नवाजी साध संगत जी आप जी सारे असी सारे ही भागां वाले हाँ अपने गुरु जी के चरणों में बैठे हाँ जिथे आप जी सब संगत बड़े ही प्यार नाल सतगुरु जी के चरणों में बैठे हाँ उथे इंग्लैंड तो भाई प्रताप सिंह जी और भाई गुरमीत सिंह जी वो भी बड़े प्यार दे नाल हाजरी भर रहे हैं। भाई गुरमीत सिंह जी कथा दे प्रथाए इन्होंने बहुत मेहनत की है लगभग पिछले कई सालों तो कथा विच जो जो बोलिया गया इन्होंने सारा कुछ लिख के अपने कोल सांभ के रखिया है। बड़ी वड्डी मेहनत है इन्हों दी रीझ है कि वह सब कुछ छापिया जाए और केड़े क्योंकि यूट्यूब ते एपीसोड का नंबर चलता है भी इन्ना एपीसोड है इन्ना एपीसोड है और लिखिया भी इस एपीसोड विच आ कथा आएगी इस एपीसोड विच आ कथा आएगी इस एपीसोड विच ए कथा आएगी। बड़ी वड्डी मेहनत इन्होंने अपने कथा सुनदिया दौरान कीती है। वाहिगुरु जी शौक बख्शिश करते हैं बहुत लोग कथा सुनते हैं सुन के भुला देंदे हैं ते कईयां नूं वाहिगुरु जी ने शौक बख्शिया जी शौक बख्शिया। एक होर सिंह ने मैनू दसिया सी भी वह नोट कर रहे ने सारा भी किहड़े एपीसोड विच की आ रहा की आ रहा। महाराज कृपा करन इन्हां नूं राजी खुशी बख्शन इन्हां नूं लम्मी आरजू बख्शन शरीर की तंदुरुस्ती बख्शन। यह जिहड़ी सेवा इन्हां ने आरंभी है महाराज सच्चे पातशाह सिर ते मेरा भरिया हथ रख के इन्हां कोलों यह सेवा करवाउण जी। जदों फिर कथा का भोग पएगा सारी कथा का नौवें पातशाह तक कथा आ गई है
दसवें पातशाह जी की कथा का सारी कथा का जो भोग पवेगा तो फिर उस समय सतसंग जी गुरु साहब कृपा करन ए नाल वड्डा पैंपलेट बना के संगतां विच वंडिया जाएगा भी किहड़े एपीसोड विच की कथा जिहड़ी है वो तुहानूं सुणन नूं मिलेगी। मैनूं जदों असीं तख्त श्री हजूर साहब दर्शन करन वास्ते गए तख्त सचखंड श्री हजूर साहब उत्थे सिंह साहब बाबा राम सिंह जी ने हुक्म लाया सी भी ये लिखो भी किहड़े एपीसोड विच किहड़ी कथा है किहड़े एपीसोड विच किहड़ी कथा है ता कि विद्यार्थियों ने जिन्हां ने सुननी है उन्होंने लाभ प्राप्त हो सके। तो फिर उदों मैं इन्हों का भाई गुरमीत सिंह जी का ध्यान आया तो मैं सिंह साहब जी को बेनती की सी भी एक गुरु के प्यार वाले कली कली गल लिख रहे ने महाराज कृपा करन इन्हों जी आया सवेरे इन्होंने इंग्लैंड जाना सच्चे पातशाह मेहर करन आओ हुण आपां कथा विच सुरतियां जोड़िए प्यार नाल सारी संगत दोवें हथ जोड़ के गज के आखो धन धन श्री गुरु ग्रंथ साहिब जी महाराज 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 सब संगत फतेह बुलाओ जी वाहिगुरु जी का खालसा वाहिगुरु जी की फतेह। धन गुरु तेग बहादुर साहब जी की पवित्र कथा महान कथा आप जी संगतां प्यार नाल हर रोज़ सरवण करते हैं सच्चे पातशाह श्री गुरु तेग बहादुर साहब जी गरीब नवाज महाराज श्री आनंदपुर साहब जी की धरती उत्ते पहुँचे हैं जी जो महाराज कर रहे ने वह सतसंग जी आप जी इन्हां दिनां दे विच सुन रहे हैं। धन धन सच्चे पातशाह श्री गुरु तेग बहादुर साहब जी महाराज आनंदपुर साहब जी की धरती उत्ते पहुँचे उदों नाम आनंदपुर नहीं सीगा पर गुरु साहब जी ने फुरना बनाया भी इत्थे आपां नगर वसाउणा है नगर वसाउण दी इस गल नूं मुख रख के सच्चे पातशाह महाराज धन गुरु तेग बहादुर साहब जी उत्थे टिक गए। मक्खण शाह जी ने बड़ी सेवा कीती बहुत महान सेवा कीती मक्खण शाह ने सतगुरां कोलों आग्या मंगी जी महाराज हुण मैनूं खुशा दे दिओ पर मक्खण शाह ने बड़े प्यार वाले बचन गुरु साहब जी नाल कीते जी बहुत प्यार वाले बचन मक्खण शाह करता। मक्खण शाह ने बेनती की सच्चे पातशाह मेरा जाण नूं चित नहीं करता पर जाना पैना है कृपा करो मैं सदा ही तुहानूं याद ही करता रवां इह मेरे ते कृपा कर दिओ जी वेखो चेता रखियो जिहदी जिंदगी विच जिहड़ा पुरश सदा गुरु जी नूं याद करदा रहे ना जी समझो उहदा जीवन सचखंड है सतसंग जी उहदा जीवन सचखंड है। महाराज मैं आप जी नूं याद करदा रहां ते दूजी गल मक्खण शाह ने यह मंगी सच्चे पातशाह आप जी दे दर्शनां दी जिहड़ी खिच है ना वह मेरे अंदर बनी रहे मेरे अंदर यह भाव बनिया रवे भी मैं तुहाडे दर्शन करने ने। ते तीजा महाराज नूं इह कहा भी सच्चे पातशाह मेरे ते कृपा करियो ते तुसीं भी मैनूं याद रखियो जी दोवें गल्लां जरूरी ने बंदा गुरु जी नूं चेता रखे यह भी वड्डे भागां नाल मिलदी गल जी नहीं ते बंदा भुल जांदा जी भुल जांदा हर समय गुरु जी नूं याद रखना। महाराज कहिंदे आठ पहर प्रभ बसहे हजूरे कहो नानक सही जन पूरे पूरन पुरशां दी निशानी है वह अठे पहर परमेशर दी गुरु दी याद विच जुड़े रहिंदे ये बड़ी वड्डी गल है। हुण इहदे तों वी वड्डी गल ये है बे गुरु साहब दे ध्यान च कोई गुरु का सिख आ जावे जी जदों गुरु साहब दे ध्यान च कोई सिख आ गया ना जी बस उहदा पक्का ही भला हो जांदा जी। महाराज मक्खण शाह नूं कहिंदे मक्खण शाह चिंता ना करी फिक्र ना करी महाराज कहन लगे तेरा जन्म मरण कट दिता है हुण तेनू जन्म मरण दे चक्कर विच नहीं पैना पएगा मक्खण शाह तू आनंद विच रही ते नाल मक्खण शाह नूं
सिमरन किवें करना है, इहदी विधि भी महाराज ने दसी जी। हुण सानू बहुत लोग आके पुछदे आ भी सिमरन किवें करना चाहिए, कोई तरीका दसो, जुगती दसो। जेड़ा सिख ध्यान नाल कथा सुनदा ना जी, वह नहीं जुगतियां पुछदा फिरदा जी। पता क्यों जी? महाराज जी दे बड़े बचन ने जिहदे विच महाराज सिमरन की जुगती दसदे। महाराज कहिंदे मक्खण शाह, जेड़ा अंदर वाला चित है ना, अंदर वाला चित, अंदर वाला रूप है जेड़ा तेरा, उहनू भजन विच लाउणा, उहनू भजन विच, उहनू वाहिगुरु जी की याद विच लाउणा, अभ्यास करना। ਉਹ ਅੰਦਰ ਵਾਲਾ ਰੂਪ ਆਤਮਾ ਇੱਕ ਰਸ ਹੈ, ਪਰਿਪੂਰਨ ਹੈ, ਬਹੁਤ ਮਹਾਨ ਹੈ ਸੱਚੇ ਪਾਤਸ਼ਾਹ ਕਹਿੰਦੇ। ਇਸ ਕਰਕੇ ਮੱਖਣ ਸ਼ਾਹ ਵਾਹਿਗੁਰੂ ਵਾਹਿਗੁਰੂ ਜਪਿਆ ਕਰ, ਆਪਣੇ ਤਨ ਨੂੰ ਆਪਣੇ ਮਨ ਨੂੰ ਟਿਕਾ ਕੇ ਵਾਹਿਗੁਰੂ ਵਾਹਿਗੁਰੂ ਜਪਿਆ ਕਰ। ਦੋ ਅਵਸਥਾਵਾਂ ਨੇ ਸਤਸੰਗਤ ਜੀ, ਇੱਕ ਕੋਈ ਰੱਬ ਦਾ ਪਿਆਰਾ ਜਿਹੜਾ ਬ੍ਰਹਮ ਗਿਆਨੀ ਬਣ ਗਿਆ ਨਾ ਜੀ, ਉਹ ਤੁਰਿਆ ਫਿਰੇ ਕੁਝ ਵੀ ਕਰੇ ਉਹਦੇ ਅੰਦਰੋਂ ਨਾਮ ਨਹੀਂ ਭੁੱਲਦਾ ਜੀ, ਉਹਦੇ ਅੰਦਰ ਨਾਮ ਟਿਕ ਜਾਂਦਾ ਜੀ, ਉਹ ਜੋ ਮਰਜ਼ੀ ਕਰੀ ਜਾਵੇ ਉਹਦੇ ਕੋਲ ਰੱਬ ਦੀ ਮਿਹਰ ਹੈ ਸਤਸੰਗਤ ਜੀ। ਪਰ ਜਿਹੜਾ ਬ੍ਰਹਮ ਗਿਆਨੀ ਨਹੀਂ ਹੈਗਾ ਜੀ, ਅਜੇ ਅਭਿਆਸੀਆਂ ਦੀ ਲਾਈਨ ਵਿੱਚ ਹੈਗਾ ਜੀ, ਉਹਨੂੰ ਚਾਹੀਦਾ ਕਿ ਉਹ ਬੈਠ ਕੇ ਟਿਕ ਕੇ ਭਜਨ ਕਰੇ ਜੀ। ਤੁਰਦਿਆਂ ਫਿਰਦਿਆਂ ਭਜਨ ਕਰਨਾ ਹੋਰ ਗੱਲ ਹੈ, ਪਰ ਜਿਹੜਾ ਬੈਠ ਕੇ ਟਿਕ ਕੇ ਵਾਹਿਗੁਰੂ ਵਾਹਿਗੁਰੂ ਜਪਣਾ, ਇਹਦੀ ਹੋਰ ਗੱਲ ਹੈ ਜੀ, ਇਹਦਾ ਹੋਰ ਆਨੰਦ ਹੈ। ਸੋ ਸੱਚੇ ਪਾਤਸ਼ਾਹ ਗਰੀਬ ਨਿਵਾਜ ਮਹਾਰਾਜ ਜੀ ਨੇ ਇਹ ਬਚਨ ਕੀਤਾ। ਮਹਾਰਾਜ ਕਹਿਣ ਲੱਗੇ, ਭਾਈ ਪਿਆਰਿਆ, ਇਸ ਤਰ੍ਹਾਂ ਨਾਮ ਜਪਣਾ, ਟਿਕ ਕੇ ਬੈਠ ਕੇ ਸੁਰਤ ਜੋੜ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰ। ਸੋ ਮੱਖਣ ਸ਼ਾਹ ਨੇ ਬਹੁਤ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ। ਫਿਰ ਮੱਖਣ ਸ਼ਾਹ ਮਹਾਰਾਜ ਜੀ ਦੇ ਚਰਨਾਂ 'ਤੇ ਸਿਰ ਰੱਖਦਾ। ਇੰਨਾ ਜ਼ਿਆਦਾ ਮੱਖਣ ਸ਼ਾਹ ਨੂੰ ਮਹਾਰਾਜ ਨਾਲ ਪਿਆਰ ਹੈ ਵੀ ਸਾਧ ਸੰਗਤ ਜੀ, ਉਹ ਮਹਾਰਾਜ ਜੀ ਦੇ ਚਰਨਾਂ ਤੋਂ ਸਿਰ ਨਹੀਂ ਚੁੱਕਦਾ ਜੀ ਆਪਣਾ। ਮਹਾਰਾਜ ਨੇ ਆਪ ਫੜ ਕੇ ਉਹਦਾ ਸੀਸ ਤਾਂ ਕੀਤਾ। ਮੱਖਣ ਸ਼ਾਹ ਦੇ ਨੇਤਰਾਂ 'ਚ ਜਲ ਹੈ। ਗੁਰੂ ਸਾਹਿਬ ਨੇ ਬਹੁਤ ਕੀਮਤੀ ਸਰੋਪਾ ਮੱਖਣ ਸ਼ਾਹ ਨੂੰ ਦਿੱਤਾ, ਆਇਆਂ ਦਾ ਸਤਿਕਾਰ ਕੀਤਾ। ਥੋੜ੍ਹੀ ਜਿਹੀ ਤਾਂ ਕਥਾ ਜ਼ਿਆਦਾ ਰਿਪੀਟ ਕੀਤੀ ਹੈ ਅੱਜ, ਉਹਦੀ ਮਾਫ਼ੀ, ਕਿਉਂਕਿ ਹੁਣ ਮੱਖਣ ਸ਼ਾਹ ਦਾ ਪ੍ਰਸੰਗ ਜਿਹੜਾ ਉਹ ਇੱਥੇ ਸੰਪੂਰਨ ਹੋ ਗਿਆ। ਮੱਖਣ ਸ਼ਾਹ ਜੀ ਦੀ ਬੜੀ ਵੱਡੀ ਸੇਵਾ ਜੀ, ਬਹੁਤ ਵੱਡੀ ਸੇਵਾ, ਨੌਵੇਂ ਗੁਰਾਂ ਨੂੰ ਪ੍ਰਗਟ ਕਰਨ ਵਾਸਤੇ ਉਹਨੇ ਆਪਣਾ ਜਨਮ ਲਿਆ ਜੀ। ਇੱਕ ਵਪਾਰੀ ਹੁੰਦਿਆਂ ਸੰਤ ਵਾਲੀ ਅਵਸਥਾ ਬਣੀ ਜੀ ਉਹਦੀ ਜੀ। ਮਹਾਰਾਜ ਨੇ ਇਕੱਲਾ ਉਹਨੂੰ ਉਪਦੇਸ਼ ਨਹੀਂ ਦਿੱਤਾ, ਮੇਰੇ ਵਰਗਾ ਬੰਦਾ ਤੁਹਾਨੂੰ ਕਹਿ ਸਕਦਾ ਵੀ ਇੰਜ ਬਹਿ ਕੇ ਨਾਮ ਜਪਿਆ ਕਰੋ, ਕਿਰਪਾ ਨਹੀਂ ਕਰ ਸਕਦਾ ਜੀ, ਅਸੀਂ ਕਿਰਪਾ ਨਹੀਂ ਕਰ ਸਕਦੇ ਬੋਲਣ ਵਾਲੇ। ਪਰ ਗੁਰੂ ਸਾਹਿਬ ਜਦੋਂ ਕਿਸੇ ਨੂੰ ਕਹਿੰਦੇ ਆ ਨਾ ਵੀ ਇੱਦਾਂ ਨਾਮ ਜਪਣਾ ਹੀ, ਤੇ ਗੁਰੂ ਸਾਹਿਬ ਜੀ ਦੀ ਵੱਡੀ ਖਾਸੀਅਤ ਇਹ ਹੈ ਵੀ ਗੁਰੂ ਸਾਹਿਬ ਨਾਲ ਮਿਹਰ ਵੀ ਕਰ ਦਿੰਦੇ ਹਨ, ਮਹਾਰਾਜ ਨਾਲ ਕਿਰਪਾ ਕਰ ਦਿੰਦੇ ਹਨ। ਮੱਖਣ ਸ਼ਾਹ ਨੂੰ ਜੀ ਦਾਨ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਸੋ ਹੁਣ ਆਪਾਂ ਅੱਗੋਂ ਆਪਾਂ ਕਥਾ ਸਰਵਣ ਕਰਨੀ ਹੈ। ਸਾਰੀ ਸੰਗਤ ਦੋਵੇਂ ਹੱਥ ਜੋੜੋ, ਗੱਜ ਕੇ ਆਖੋ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਸਭ ਸੰਗਤ ਗੱਜ ਕੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ ਇਮ ਮੱਖਣ ਜਬ ਸਦਨ ਸਿਧਾਰਾ, ਭਇਓ ਸਫਲ ਨਿਜ ਜਨਮ ਸੁਧਾਰਾ। ਇਸ ਤਰੀਕੇ ਨਾਲ ਮੱਖਣ ਸ਼ਾਹ ਆਪਣੇ ਘਰ ਚਲੇ ਗਿਆ, ਤੇ ਸਤਸੰਗਤ ਜੀ ਮੱਖਣ ਸ਼ਾਹ ਨੇ ਆਪਣਾ ਜਨਮ ਸਵਾਰ ਲਿਆ ਜੀ। ਹਾਂਜੀ, ਮਾਦਰ ਬਾਣੀ ਵਿੱਚ ਕਿੰਨੀ ਥਾਵਾਂ 'ਤੇ ਕਹਿੰਦੇ ਜਨਮ ਸਵਾਰਨ ਦੀ ਗੱਲ ਜੀ। ਹਾਂਜੀ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਜਨਮ ਸਵਰ ਜਾਣਾ ਜੀ। ਮੱਖਣ ਸ਼ਾਹ ਨੇ ਆਪਣਾ ਜਨਮ ਸਵਾਰ ਲਿਆ ਜੀ, ਆਪਣਾ ਗੁਰੂ ਜੀ ਦੀਆਂ ਖੁਸ਼ੀਆਂ ਲਈਆਂ, ਅਤੇ ਫਿਰ ਆਪਣੇ ਇਲਾਕੇ ਵਿੱਚ ਚਲੇ ਗਿਆ ਜੀ। ਪਿੱਛੇ ਸਤਿਗੁਰ ਉੱਦਮ ਧਰੈ, ਹੁਣ ਪਿੱਛੇ ਮਹਾਰਾਜ ਨੇ ਉੱਦਮ ਆਰੰਭ ਕੀਤਾ ਜੀ, ਕਾਰਜ ਆਰੰਭ ਕੀਤਾ ਜੀ। ਹਾਂਜੀ, ਨਗਰ ਵਸਾਵਨ ਕੋ ਚਿਤ ਕਰੈ, ਸੱਚੇ ਪਾਤਸ਼ਾਹ ਜੀ ਦਾ ਚਿੱਤ ਹੈ ਵੀ ਨਗਰ ਵਸਾਈਏ, ਹੁਣ ਇਸ ਥਾਂ ਨੂੰ ਆਬਾਦ ਕਰ ਦਈਏ,
ਵੇਖ ਲਓ ਇੱਕ ਉਹ ਨਗਰ 'ਚ ਜਿਹੜਾ ਕਦੀ ਵੀ ਉੱਜੜ ਨਹੀਂ ਸਕਦਾ ਜੀ। ਜਿਨ ਸ਼੍ਰੀ ਤੇਗ ਬਹਾਦਰ ਨਾਮੂ, ਜਿਨ੍ਹਾਂ ਦਾ ਨਾਮ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਆਪਾਂ ਵੀ ਲਈਏ ਸਾਰੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਬਿਰਤ ਸ਼ਾਂਤ ਕੀ ਵੱਡ ਗੁਣ ਧਾਮੂ, ਭਾਈ ਉਹਨਾਂ ਦੀ ਬਿਰਤੀ ਜਿਹੜੀ ਹੈ ਨਾ, ਬਿਰਤੀ ਸੁਭਾਅ ਨੂੰ ਕਹਿੰਦੇ ਆ। ਉਹਨਾਂ ਦੀ ਬਿਰਤੀ ਬੜੀ ਸ਼ਾਂਤ ਹੈ, ਬਹੁਤ ਸ਼ਾਂਤ ਬਿਰਤੀ ਦੇ ਮਾਲਕ ਨੇ। ਬਿਰਤ ਸ਼ਾਂਤ ਕੀ ਵੱਡ ਗੁਣ ਧਾਮੂ, ਤੇ ਗੁਣਾਂ ਦੇ ਤੇ ਘਰ ਹੀ ਨੇ ਨਾ, ਬਹੁਤ ਜ਼ਿਆਦਾ ਗੁਣ ਨੇ ਉਹਨਾਂ ਵਿੱਚ। ਸੰਗਤ ਜੀ ਕਿੰਨੇ ਕੁ ਵੱਡੇ ਗੁਣ ਨੇ ਸਾਡੇ ਗੁਰੂ ਵਿੱਚ, ਕੋਈ ਗਿਣਤੀ ਮਿਣਤੀ ਨਹੀਂ ਹੈਗੀ ਜੀ। ਮਹਾਰਾਜ ਜੀ ਵਿੱਚ ਬੜੇ ਹੀ ਗੁਣ ਨੇ, ਊਚ ਅਪਾਰ ਬੇਅੰਤ ਸਵਾਮੀ, ਕੌਣ ਜਾਣੇ ਗੁਣ ਤੇਰੇ। ਹਾਂਜੀ। ਸੋ ਚਾਹਤ ਹੈ ਨਗਰ ਬਸਾਏ, ਭਾਈ ਐਸੇ ਸਤਿਗੁਰੂ ਜਿਨ੍ਹਾਂ ਵਿੱਚ ਬੜੇ ਗੁਣ ਨੇ, ਬੜੇ ਗੁਣਾਂ ਦੇ ਮਾਲਕ ਨੇ ਸੱਚੇ ਪਾਤਸ਼ਾਹ ਮਹਾਰਾਜ, ਹੁਣ ਨਗਰ ਵਸਾਉਣਾ ਚਾਹੁੰਦੇ ਆ। ਹਾਂਜੀ। ਥਾਨ ਚੰਡ ਕਾ ਤਰੇ ਸੁਹਾਏ, ਸੋ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਕਿੱਥੇ ਨਗਰ ਵਸਾਉਣਾ ਚਾਹੁੰਦੇ ਆ? ਉਹ ਇੱਕ ਪਾਸੇ ਜਿੱਥੇ ਉੱਚਾ ਮੰਦਿਰ ਹੈ, ਹੇਠਾਂ ਵਾਲੀ ਜਿਹੜੀ ਧਰਤੀ ਹੈ, ਉੱਥੇ ਸੱਚੇ ਪਾਤਸ਼ਾਹ ਨਗਰ ਵਸਾਉਣਾ ਚਾਹੁੰਦੇ ਹਨ। ਹਾਂਜੀ। ਜਥਾ ਇਨਹੋ ਕੇ ਜੇ ਛੱਟ ਭਰਾਤਾ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੇ ਵੱਡੇ ਭਰਾ, ਕੀ ਨਾਮ ਸੀਗਾ ਭਲਾ? ਬਾਬਾ ਗੁਰਦਿੱਤਾ ਜੀ। ਆਖੋ ਵਾਹਿਗੁਰੂ ਵਾਹਿਗੁਰੂ। ਉਹ ਸਿੱਖ ਜਾ ਕੇ ਰਾਣੀ ਨੂੰ ਦੱਸ ਰਿਹਾ, ਲੋਕਾਂ ਨੂੰ ਦੱਸ ਰਿਹਾ, ਕਹਿੰਦਾ ਜਿਵੇਂ ਇਹਨਾਂ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ। ਹਾਂਜੀ। ਬਾਬਾ ਗੁਰਦਿੱਤਾ ਬਖਿਆਤਾ, ਜਿਹਨਾਂ ਨੂੰ ਸਾਰੇ ਬਾਬਾ ਗੁਰਦਿੱਤਾ ਜੀ ਕਹਿੰਦੇ ਨੇ। ਹਾਂਜੀ। ਪੂਰਬ ਆਏ ਨਿਕਟ ਗਿਰ ਸਥਾਨ, ਉਹ ਵੀ ਪਹਿਲਾਂ ਇਸ ਪਹਾੜੀ ਇਲਾਕੇ ਵਿੱਚ ਆਏ ਸਨ। ਹਾਂਜੀ। ਵੇਖ ਰਮਣੀਕ ਆਨੰਦ ਮਹਾਨ, ਉਹਨਾਂ ਨੇ ਬੜਾ ਰਮਣੀਕ ਵੇਖਿਆ ਇਸ ਥਾਂ ਨੂੰ, ਬੜਾ ਆਨੰਦਮਈ ਥਾਂ ਵੇਖਿਆ। ਸ਼੍ਰੀ ਕੀਰਤਪੁਰ ਕੀ ਨ ਬਸਾਵਨ, ਉਹਨਾਂ ਨੇ 5 ਕੋਹ ਦੀ ਦੂਰੀ ਉੱਤੇ ਨਗਰ ਵਸਾਇਆ, ਜਿਹਨੂੰ ਆਪਾਂ ਕੀਰਤਪੁਰ ਸਾਹਿਬ ਕਹਿੰਦੇ ਹਾਂ। ਹਾਂਜੀ। ਚਾਰਹ ਵਰਨ ਕਰੇ ਘਰ ਪਾਵਨ, ਫਿਰ ਉਹਨਾਂ ਨੇ ਚਾਰੇ ਵਰਨਾਂ ਦੇ ਘਰ ਵਸਾਏ। ਗੁਰੂ ਸਾਹਿਬ ਦੇ ਨੇ ਜਿਹੜੇ ਨਗਰ ਵਸਾਏ ਆ, ਵੱਡੀ ਵਿਸ਼ੇਸ਼ਤਾ ਹੀ ਇਹ ਹੈ ਵੀ ਸਾਧ ਸੰਗਤ ਜੀ ਉੱਥੇ ਹਰ ਮਜ਼ਹਬ ਦਾ ਲੋਕ ਰਹਿ ਸਕਦਾ, ਹਰ ਧਰਮ ਦੇ ਲੋਕ ਰਹਿ ਸਕਦੇ, ਕਿਸੇ ਨਾਲ ਵਿਤਕਰਾ ਨਹੀਂ ਹੈ। ਕੋਈ ਸ਼ੂਦਰ ਹੈ, ਵੈਸ਼ ਹੈ, ਖੱਤਰੀ ਹੈ, ਭਾਵੇਂ ਬ੍ਰਾਹਮਣ ਹੈ, ਹਰ ਵਰਗ ਦੇ ਲੋਕ ਰਹਿ ਸਕਦੇ, ਕਿਸੇ ਨਾਲ ਵਿਤਕਰਾ ਨਹੀਂ ਹੈ। ਹਾਂਜੀ। ਤਿਮ ਅਭਿਲਾਖਤ ਥਿਰਤਾ ਲਹੇ, ਜਰ ਖਰੀਦ ਛਿਤ ਕੋ ਚਿਤ ਚਾਹੇ। ਸੋ ਇਸ ਤਰੀਕੇ ਨਾਲ ਮਹਾਰਾਜ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਨੇ ਨਗਰ ਵਸਾਇਆ, ਇਸੇ ਤਰ੍ਹਾਂ ਮਹਾਰਾਜ ਨੌਵੇਂ ਪਾਤਸ਼ਾਹ ਵੀ ਨਗਰ ਵਸਾਉਣਾ ਚਾਹੁੰਦੇ ਹੈ। ਹਾਂਜੀ। ਇਸ ਕਾਰਨ ਤੇ ਹਮ ਚੱਲ ਆਏ, ਸੁਨ ਮਸੰਦ ਤੇ ਨਰ ਸਮਦਾਏ, ਇਸ ਕਰਕੇ ਅਸੀਂ ਤੁਹਾਡੇ ਕੋਲ ਆਏ ਹਾਂ। ਉਹਨਾਂ ਲੋਕਾਂ ਨੇ ਸੁਣਿਆ, ਰਾਣੀ ਨੇ ਸੁਣਿਆ। ਹਾਂਜੀ। ਅਵਨੀ ਪਤ ਕੋ ਬੂਜਨ ਕੀਨਾ, ਦੀਨ ਹੁਕਮ ਨੀ ਕੇ ਚਿਤ ਚੀਨਾ। ਉਸ ਫਿਰ ਰਾਣੀ ਨੇ, ਕਿਉਂਕਿ ਇਤਿਹਾਸ ਵਿੱਚ ਰਾਣੀ ਦਾ ਜ਼ਿਕਰ ਆਉਂਦਾ, ਮਹਾਰਾਜ ਨੇ ਮੁੱਲ ਖਰੀਦੀ ਉਹਦੇ ਕੋਲੋਂ ਜਗ੍ਹਾ। ਸੋ ਉਸ ਰਾਣੀ ਨੇ ਅੱਗੋਂ ਆਪਣੇ ਸੇਵਾਦਾਰਾਂ ਨੂੰ, ਅਹਿਲਕਾਰਾਂ ਨੂੰ, ਵੱਡਿਆਂ ਨੂੰ ਭੇਜਿਆ ਵੀ ਜਾਓ ਵੇਖ ਕੇ ਆਓ। ਹਾਂਜੀ। ਨਰਿਪ ਕੇ ਨਰ ਅਰ ਗ੍ਰਾਹਮਣ ਕੇਰੇ, ਫਿਰ ਰਾਜੇ ਦੇ ਬੰਦੇ ਭਾਵ ਰਾਣੀ ਦੇ ਅਹਿਲਕਾਰ ਤੇ ਹੋਰ ਵੀ ਸਾਧ ਸੰਗਤ ਜੀ ਜਿਹੜੇ ਪਿੰਡਾਂ ਦੇ ਲੋਕ ਸਨ। ਹਾਂਜੀ। ਆਏ ਸਥਾਨ ਸਰਬ ਕੋ ਹੇਰੇ, ਆਏ ਸਥਾਨ ਸਰਬ ਕੋ ਹੇਰੇ, ਤੇ ਸਾਰਿਆਂ ਨੇ ਆ ਕੇ ਉਹ ਜਗ੍ਹਾ ਵੇਖੀ ਜਿੱਥੇ ਸਤਿਗੁਰਾਂ ਨੇ ਨਗਰ ਵਸਾਉਣਾ। ਆਖੋ ਵਾਹਿਗੁਰੂ ਵਾਹਿਗੁਰੂ। ਜਿੱਥੇ ਗੁਰੂ ਜੀ ਨੇ ਨਗਰ ਵਸਾਉਣ ਦਾ ਫੁਰਨਾ ਬਣਾਇਆ ਉਹ ਜਗ੍ਹਾ ਵੇਖੀ। ਹਾਂਜੀ। ਮਿਲ ਸਭਹਿਨ ਜਿਮ ਮੋਲ ਬਖਾਨਾ, ਤੇ ਫਿਰ ਕੁਝ ਨਾ ਨੇ ਤੇ ਕਿਹਾ ਵੀ ਸੱਚੇ ਪਾਤਸ਼ਾਹ ਸਾਡੀ ਜ਼ਮੀਨ ਤੁਸੀਂ ਮੁਫ਼ਤ ਹੀ ਰੱਖ ਲਓ, ਸਾਡੀ ਜ਼ਮੀਨ ਤੁਸੀਂ ਮੁਫ਼ਤ ਰੱਖ ਲਓ। ਕੁਝ ਨਾ ਨੇ ਮੋਲ ਦੱਸਿਆ, ਜਿੰਨਾ ਮੋਲ ਕਿਹਾ ਨਾ ਜੀ, ਮਹਾਰਾਜ ਨੇ ਘੱਟ ਨਹੀਂ ਕੀਤੇ ਜੀ। ਜਿਹਨੇ ਕਿਹਾ ਮੈਂ ਇੰਨੇ ਪੈਸੇ ਲਵਾਂਗਾ, ਕਿਸੇ ਨੇ ਕਿਹਾ ਮੈਂ ਇੰਨੇ ਲਵਾਂਗਾ, ਕੁਝ ਰਾਣੀ ਦੀ ਧਰਤੀ ਸੀ ਜਿੰਨੀ ਉਹਨੇ ਕਿਹਾ। ਹਾਂਜੀ। ਕੇਤਿਕ ਦੀਨ ਦਰਬ ਤਿੰਨ ਪਾਨਾ, ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਠੀਕ ਹੈ, ਜਿੰਨਾ ਕੋਈ ਮੁੱਲ ਕਹਿੰਦਾ ਉਹਨਾਂ ਦਿਓ। ਤੇ ਕਈ ਸ਼ਰਧਾ ਵਾਲੇ ਪਤਾ ਕਿਹੋ ਜਿਹੇ ਸੀਗੇ,
ਉਹਨਾਂ 'ਤੇ ਨਾਲੇ ਜ਼ਮੀਨ ਮੁਫਤ ਦਿੱਤੀ ਨਾਲੇ ਹੱਥੋਂ ਵੀ ਮਾਇਆ ਦਿੱਤੀ। ਆਖੋ ਵਾਹਿਗੁਰੂ ਵਾਹਿਗੁਰੂ। ਹੱਥੋਂ ਵੀ ਮਾਇਆ ਦਿੱਤੀ ਵੀ ਲਓ ਸੱਚੇ ਪਾਤਸ਼ਾਹ ਤੁਸੀਂ ਤੇ ਖੁਦ ਪਰਮੇਸ਼ਰ ਦਾ ਰੂਪ ਜੇ। ਹਾਂਜੀ, ਜਰ ਖਰੀਦ ਕੇ ਪਟੇ ਲਿਖਾਏ, ਪਟੇ ਲਿਖੇ ਗਏ ਜੀ, ਲਿਖਾ ਪੜਤੀ ਹੋਈ ਜੀ। ਜਰ ਕਹਿੰਦੇ ਜ਼ਮੀਨ ਨੂੰ, ਜ਼ਮੀਨ ਦੇ ਖਰੀਦਣ ਦੇ ਪਟੇ ਲਿਖਵਾਏ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ। ਹਾਂਜੀ, ਲੈ ਸਤਿਗੁਰ ਨਿਜ ਨਿਕਟ ਰਖਾਏ, ਉਹ ਫਿਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਕੋਲ ਰੱਖ ਲਏ ਜੀ। ਅਨੰਦਪੁਰ ਸਾਹਿਬ ਦੀ ਧਰਤੀ ਮੁੱਲ ਖਰੀਦੀ ਸੱਚੇ ਪਾਤਸ਼ਾਹ ਨੇ। ਆਖੋ ਵਾਹਿਗੁਰੂ ਵਾਹਿਗੁਰੂ। ਕੋਈ ਗੁਰੂ ਸਾਹਿਬ ਕਬਜ਼ਾ ਕਰਨ ਵਾਲੇ ਨਹੀਂ ਹੈਗੇ ਵੀ ਕਬਜ਼ਾ ਕਰ ਲਿਆ ਤੇ ਕਬਜ਼ਾ ਕਰਕੇ ਤੇ ਉੱਥੇ ਸ਼ਹਿਰ ਵਸਾ ਲਿਆ, ਨਹੀਂ, ਮਹਾਰਾਜ ਜੀ ਮੁੱਲ ਖਰੀਦਦੇ ਆ ਜੀ। ਤੁਸੀਂ ਜਲੰਧਰ ਦਾ ਕਰਤਾਰਪੁਰ ਸਾਹਿਬ ਦੀ ਕਥਾ ਸੁਣੀ, ਜਦੋਂ ਉਹ ਵਸਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਮੁੱਲ ਖਰੀਦੀ ਜਗ੍ਹਾ ਦੀ। ਹਾਂਜੀ, ਇਹ ਥਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁੱਲ ਖਰੀਦੀ ਜੀ। ਹਾਂਜੀ, ਰੁਚਿਰ ਮਹੂਰਤ ਮਹਿ ਕਰ ਤਿਆਰੀ, ਗਨਕਾਰੀ ਗਰ ਲੀ ਨਹਕਾਰੀ। ਸੋ ਫਿਰ ਸਮਾਂ ਵੇਖ ਕੇ ਵਿਚਾਰ ਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤੇ ਸਾਧ ਸੰਗਤ ਜੀ ਸਭ ਕਾਰੀਗਰਾਂ ਨੂੰ ਸੱਦ ਲਿਆ ਜੀ। ਹਾਂਜੀ, ਬ੍ਰਿੰਦ ਮਜ਼ੂਰਨ ਦੇ ਧਨ ਆਨੇ, ਬਹੁਤ ਸਾਰੇ ਮਜ਼ਦੂਰ ਸੱਚੇ ਪਾਤਸ਼ਾਹ ਜੀ ਨੇ ਸੱਦੇ। ਭਾਈ ਮਾਇਆ ਦੀ ਕਮੀ ਨਹੀਂ। ਵੇਖੋ, ਆਮ ਬੰਦਾ ਚੇਤਾ ਰੱਖਿਓ, ਆਮ ਬੰਦੇ ਨੇ ਰਹਿਣਾ ਵੱਧ ਤੋਂ ਵੱਧ ਕਿੱਲਾ ਥਾਂ ਲੈ ਲਏਗਾ ਜੀ ਉਹ। ਹਾਂਜੀ, ਰਹਿਣਾ ਘਰ ਬਣਾਉਣਾ ਆਪਣਾ, ਪਰ ਗੁਰੂ ਸਾਹਿਬ ਨੇ ਆਪਣੇ ਲਈ ਨਹੀਂ ਨਾ ਉਹ ਥਾਂ ਬਣਾਈ। ਆਵਾਜ਼ ਫਿਰ ਆਉਣ ਲੱਗ, ਆਪਣੇ ਲਈ ਤਾਂ ਨਹੀਂ ਨਾ ਉਹ ਥਾਂ ਬਣਾਈ, ਸੱਚੇ ਪਾਤਸ਼ਾਹ ਜੀ ਨੇ ਨਗਰ ਬਣਾਇਆ, ਨਗਰ ਦੀ ਵੀ ਬਾਕੀ ਲੋਕ ਵੀ ਰਹਿਣ। ਆਖੋ ਵਾਹਿਗੁਰੂ ਵਾਹਿਗੁਰੂ। ਤੇ ਮਾਇਆ ਗੁਰੂ ਘਰੋਂ ਲੱਗਦੀ ਰਹੀ ਜੀ, ਮਾਇਆ ਗੁਰੂ ਘਰੋਂ ਲੱਗਦੀ ਰਹੀ ਜੀ। ਧੰਨ ਨੇ ਕਿਰਪਾਲੂ ਸੱਚੇ ਪਾਤਸ਼ਾਹ, ਕਿੰਨੀ ਕਿਰਪਾ ਕਰਦੇ ਮਹਾਰਾਜ। ਭਾਈ ਸੰਤੋਖ ਸਿੰਘ ਜੀ ਲਿਖਦੇ ਆ, ਕਹਿੰਦੇ ਬ੍ਰਿੰਦ ਮਜ਼ੂਰਨ ਦੇ ਧਨ ਆਨੇ, ਮਾਇਆ ਦੇ ਕੇ ਮਜ਼ਦੂਰ ਸੱਦੇ ਸੱਚੇ ਪਾਤਸ਼ਾਹ ਜੀ ਨੇ। ਹਾਂਜੀ, ਲੈ ਸਭ ਆਪਣੇ ਸੰਗ ਪਿਆਨੇ, ਉਹ ਫਿਰ ਕਾਰੀਗਰ ਮਜ਼ਦੂਰਾਂ ਨੂੰ ਨਾਲ ਲੈ ਕੇ ਆਪਣੇ ਆਏ। ਸਭ ਤਰਕੀਬ ਆਪ ਉਪਦੇਸ਼ੀ, ਆਖੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਸਤਿਗੁਰਾਂ ਨੇ ਸਾਰੀ ਤਰਕੀਬ ਆਪ ਦੱਸੀ ਜੀ, ਆਪ ਜੀ ਵੀ ਕਿਵੇਂ ਬਣਾਉਣਾ, ਕਿਵੇਂ ਬਣਾਉਣਾ। ਆਪ ਮਹਾਰਾਜ ਨੇ ਦੱਸੀ ਵੀ ਇੱਥੇ ਗਲੀ ਬਣਾਉਣੀ ਹੈ, ਇੱਥੇ ਸੋਹਣੇ ਮਕਾਨ ਬਣਾਉਣੇ ਹੈ, ਇੱਥੇ ਬਾਗ ਬਣਾਉਣੇ ਹੈ। ਆਪ ਗੁਰੂ ਜੀ ਨੇ ਦੱਸਿਆ ਸਾਰਾ ਕੁਝ, ਕਿੱਡੇ ਦਿਆਲੂ ਨੇ ਸੱਚੇ ਪਾਤਸ਼ਾਹ। ਤੇ ਹੁਣ ਵੀ ਜਿਹੜੇ ਸਤਿਗੁਰਾਂ ਦੇ ਅਸਥਾਨ ਨੇ ਨਾ ਸੰਗਤ ਜੀ, ਇਹ ਗੁਰੂ ਸਾਹਿਬ ਆਪ ਹੀ ਪ੍ਰੇਰਣਾ ਦਿੰਦੇ ਤੇ ਤਾਂ ਹੀ ਬਣਦੇ ਨੇ ਜੀ। ਜੇ ਪਿੱਛੋਂ ਪ੍ਰੇਰਣਾ ਨਹੀਂ ਕਿਸੇ ਨੂੰ ਮਿਲਦੀ ਤੇ ਗੱਲ ਨਹੀਂ ਬਣਦੀ। ਉਰੋਂ ਮਹਾਰਾਜ ਸਰੀਰ ਕਰਕੇ ਸੀਗੇ, ਆਪ ਸਿੱਧਾ ਹੀ ਬਚਨ ਕਰ ਦਿੰਦੇ ਸੀ। ਆਪ ਮਹਾਰਾਜ ਨੇ ਸਾਰੀ ਜਿਹਨੂੰ ਆਪਾਂ ਕਹਿੰਦੇ ਨਾ ਪਲੈਨਿੰਗ ਕੀਤੀ, ਉਹ ਆਪ ਕੀਤਾ ਸਾਰਾ ਕੁਛ ਜੀ। ਹਾਂਜੀ, ਸਦਨ ਆਦਿ ਕੀ ਨੀਵ ਵਿਸ਼ੇਸ਼ੀ, ਸੱਚੇ ਪਾਤਸ਼ਾਹ ਗਰੀਬ ਨਿਵਾਜ ਮਹਾਰਾਜ ਜੀ ਨੇ ਫਿਰ ਘਰ ਦੀਆਂ ਨੀਹਾਂ ਰੱਖੀਆਂ ਜੀ। ਹਾਂਜੀ, ਥਾਨ ਅਜੀਤ ਜਾਨਪੁਰ ਕੀਨਾ, ਮਹਾਰਾਜ ਗਰੀਬ ਨਿਵਾਜ ਜੀ ਨੇ ਜਦੋਂ ਨੀਂਹ ਰੱਖਣ ਦੇ ਨਾ ਜੀ, ਤੇ ਸੱਚੇ ਪਾਤਸ਼ਾਹ ਜੀ ਦੇ ਮਨ ਵਿੱਚ ਪਤਾ ਕੀ ਫੁਰਨਾ ਆਇਆ ਵੀ ਇਹ ਥਾਂ ਅਜਿੱਤ ਹੈ। ਆਖੋ ਵਾਹਿਗੁਰੂ, ਭਾਵ ਇਸ ਥਾਂ ਨੂੰ ਕੋਈ ਜਿੱਤ ਨਹੀਂ ਸਕੇਗਾ। ਔਰ ਵਾਕਿਆ ਅਨੰਦਪੁਰ ਸਾਹਿਬ ਨੂੰ ਕੋਈ ਜਿੱਤ ਨਹੀਂ ਸਕਦਾ ਸਾਧ ਸੰਗਤ ਜੀ। ਕੌਮ ਦਾ ਘਰ ਹੈ, ਕੌਮ ਦਾ ਘਰ ਬਣਾ ਰਹੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ। ਅਜਿੱਤ ਜਾਣਿਆ ਵੀ ਇਹ ਥਾਂ ਇਹੋ ਜਿਹੀ, ਇਹਨੂੰ ਕੋਈ ਜਿੱਤ ਨਹੀਂ ਸਕਦਾ। ਪਹਾੜੀ ਰਾਜਿਆਂ ਨੇ ਬੜਾ ਬੜਾ ਚਿਰ ਘੇਰਾ ਪਾ ਕੇ ਵੇਖ ਲਿਆ, ਪਰ ਜਿੱਤ ਨਹੀਂ ਸਕੇ ਅਨੰਦਪੁਰ ਸਾਹਿਬ ਨੂੰ, ਜਿੱਤ ਨਹੀਂ ਸਕੇ, ਲੈ ਨਹੀਂ ਸਕੇ ਮਹਾਰਾਜ, ਕੋ ਖੋ ਨਹੀਂ ਸਕੇ। ਤੇ ਅਸੀਂ ਪਿੱਛੇ ਜੇ ਸਾਧ ਸੰਗਤ ਜੀ ਅਨੰਦਪੁਰ ਸਾਹਿਬ ਗਏ ਤੇ ਸਾਨੂੰ ਬਹੁਤ ਵਧੀਆ ਇੱਕ ਬਚਨ ਉੱਥੋਂ ਦੇ ਪਰਿਵਾਰ ਨੇ ਸੁਣਾਇਆ ਜੀ। ਉਹ ਕਹਿੰਦੇ ਵੀ 84 ਦੇ ਸਮੇਂ ਸਭ ਥਾਵਾਂ 'ਤੇ ਕੀਰਤਨ ਬੰਦ ਹੋਇਆ ਸੀ, ਆਰਪੀ ਲੱਗੀ, ਫੌਜਾਂ ਲੱਗੀਆਂ, ਬਹੁਤ ਕੁਝ ਹੋਇਆ ਕਹਿੰਦੇ, ਪਰ ਅਨੰਦਪੁਰ ਸਾਹਿਬ ਕੀਰਤਨ ਨਹੀਂ ਬੰਦ ਕਰ ਸਕਿਆ ਕੋਈ। ਅਸੀਂ ਕਿਹਾ ਜੀ ਉਹ ਕਿਵੇਂ? ਉਹ ਬਜ਼ੁਰਗ ਜਿਉਂਦੇ ਜਾਗਦੇ ਆ। ਉਹ ਕਹਿੰਦੇ ਵੀ ਫੌਜਾਂ ਜਦੋਂ ਆਉਂਦੀਆਂ ਸੀ ਨਾ ਅੱਗੇ, ਉਹਨਾਂ ਨੂੰ ਵੇਖਦਾ ਹੀ ਕੁਛ ਨਹੀਂ ਸੀਗਾ ਜੀ, ਵੇਖਦਾ ਹੀ ਨਹੀਂ ਸੀਗਾ ਕੁਛ। ਇਹ ਅਨੰਦਪੁਰ ਸਾਹਿਬ ਦੀ ਵਡਿਆਈ ਜੀ। ਹਰ ਸਿੱਖ ਚਾਹੁੰਦਾ ਵੀ ਮੇਰਾ ਅਨੰਦਪੁਰ ਸਾਹਿਬ ਵਿੱਚ ਘਰ ਹੋਵੇ ਵੀ। ਆਖੋ ਵਾਹਿਗੁਰੂ
ਵਾਹਿਗੁਰੂ। ਆਨੰਦਪੁਰ ਸਾਹਿਬ ਦੀ ਵਡਿਆਈ ਇੰਨੀ ਹੈ ਜੀ, ਆਨੰਦਾਂ ਦੀ ਪੂਰੀ ਹੈ। ਚੱਲ ਜਾਈਏ ਤੇ ਆਉਣ ਨੂੰ ਜੀ ਨਹੀਂ ਕਰਦਾ। ਤੇ ਮਹਾਂਪੁਰਖ ਬਾਬਾ ਠਾਕਰ ਸਿੰਘ ਜੀ ਨੇ ਤਾਂ ਸਿੰਘਾਂ ਨੂੰ ਕਹਿ ਕਹਿ ਕੇ ਕਿ ਸਿੰਘੋ ਆਨੰਦਪੁਰ ਸਾਹਿਬ ਵਿੱਚ ਪਲਾਟ ਲਓ ਆਪਣੇ, ਆਨੰਦਪੁਰ ਸਾਹਿਬ ਵਿੱਚ ਘਰ ਬਣਾਓ ਆਪਣੇ। ਹਾਂਜੀ, ਵਿਜੈ ਮਹੂਰਤ ਮਹਿ ਚਿਤ ਚੀਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਤੇ ਥਾਂ ਹੀ ਅਜਿੱਤ ਹੈ, ਇਹਨੂੰ ਕੋਈ ਜਿੱਤ ਹੀ ਨਹੀਂ ਸਕੇਗਾ। ਹਾਂਜੀ, ਟੱਕ ਲਗਾਏ ਗੁਰ ਪ੍ਰਥਮ ਮਨਾਏ। ਸੱਚੇ ਪਾਤਸ਼ਾਹ ਜੀ ਦੀ ਜਿੱਥੇ ਰਹਿਸ਼ ਹੈ, ਜਿੱਥੇ ਅੱਜ ਗੁਰਦੁਆਰਾ ਭੋਰਾ ਸਾਹਿਬ ਆ ਜੀ, ਭੋਰਾ ਸਾਹਿਬ ਆ ਥੱਲੇ ਭੋਰਾ, ਉੱਤੇ ਘਰ ਹੈ ਸੱਚੇ ਪਾਤਸ਼ਾਹ ਦਾ। ਇਸ ਜਗ੍ਹਾ ਸੱਚੇ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਟੱਕ ਲਾਇਆ। ਭਾਈ ਸਾਹਿਬ ਲਿਖਦੇ ਆ ਕਹਿੰਦੇ ਸਾਰੇ ਗੁਰੂ ਸਾਹਿਬਾਨ ਨੂੰ ਯਾਦ ਕੀਤਾ ਜੀ। ਹਾਂਜੀ, ਦਾਸਨ ਤੇ ਪਕਵਾਨ ਅਨਾਏ। ਮਹਾਰਾਜ ਨੇ ਗੁਰਸਿੱਖਾਂ ਨੂੰ ਕਿਹਾ ਵੀ ਪਕਵਾਨ ਬਣਾਓ ਭਾਈ। ਹਾਂਜੀ, ਸਰਬ ਪ੍ਰਕਾਰ ਕੀਨ ਗਨ ਮੰਗਲ। ਬਹੁਤ ਖੁਸ਼ੀਆਂ ਕੀਤੀਆਂ ਗਈਆਂ ਸਾਧ ਸੰਗਤ ਜੀ ਉਦੋਂ ਜਦੋਂ ਆਨੰਦਪੁਰ ਸਾਹਿਬ ਵਸਾਇਆ ਜੀ। ਹਾਂਜੀ, ਜਿਨ ਦਰਸ਼ਨ ਤੇ ਮਿਟਹੇ ਅਮੰਗਲ। ਗੁਰੂ ਸਾਹਿਬ ਜਿਨ੍ਹਾਂ ਦੀ ਦਰਸ਼ਨ ਕੀਤਿਆਂ ਹੀ ਵਿਘਨ ਦੂਰ ਹੋ ਜਾਂਦੇ ਜੀ, ਤੇ ਜਿੱਥੇ ਗੁਰੂ ਸਾਹਿਬ ਆਪ ਨਗਰ ਵਸਾ ਰਹੇ ਉੱਥੇ ਵਿਘਨ ਕਿਵੇਂ ਪਏਗਾ ਜੀ। ਹਾਂਜੀ, ਕਾਰੀਗਰ ਲਗਾਏ ਗਨ ਦਏ। ਕਾਰੀਗਰ ਲਾ ਦਿੱਤੇ ਸੱਚੇ ਪਾਤਸ਼ਾਹ ਜੀ ਨੇ। ਹਾਂਜੀ, ਸਦਨ ਉਸਾਰਨ ਲਾਗਤ ਭਏ। ਉਹ ਫਿਰ ਘਰ ਬਣਾਉਣ ਲੱਗ ਪਏ ਜੀ, ਬੜੇ ਘਰ ਬਣਾਉਣ ਨੇ ਆਰੰਭ ਕਰ ਦਿੱਤੇ। ਸਭ ਤੋਂ ਪਹਿਲਾਂ ਸਤਿਗੁਰੂ ਜੀ ਦਾ ਘਰ ਬਣਿਆ ਤੇ ਆਨੰਦਪੁਰ ਸਾਹਿਬ। ਕਮਾਲ ਦੀ ਗੱਲ, ਵੇਖੋ ਗੁਰੂ ਸਾਹਿਬ ਨੇ ਆਪਣਾ ਘਰ ਬਣਵਾਉਣਾ ਜੀ, ਤੇ ਘਰ ਤੋਂ ਪਹਿਲਾਂ ਭੋਰਾ ਬਣਿਆ। ਆਖੋ ਵਾਹਿਗੁਰੂ ਵਾਹਿਗੁਰੂ। ਜੇ ਉੱਚਾ ਤਖਤ ਹੈ ਨਾ, ਤੇ ਉੱਥੇ ਭੋਰਾ ਸਾਹਿਬ ਵੀ ਹੈਗਾ ਜੀ, ਜਿੱਥੇ ਮਹਾਰਾਜ ਬੈਠ ਕੇ ਭਜਨ ਕਰਦੇ। ਸਭ ਤੋਂ ਕੁਦਰਤੀ ਹੈ ਵੀ ਘਰ ਤੋਂ ਪਹਿਲਾਂ ਭੋਰਾ ਬਣੇਗਾ ਥੱਲੇ ਜੀ, ਵਧੀਆ ਬਣੇਗਾ, ਸੋਹਣਾ ਨੀਹਾਂ ਦੇ ਹਿਸਾਬ ਨਾਲ ਤੁਰਨਗੇ ਫਿਰ ਸੱਚੇ ਪਾਤਸ਼ਾਹ। ਹੁਣ ਗੁਰੂ ਸਾਹਿਬ ਦਾ ਕੋਈ ਕੱਚਾ ਜੇ ਅਧੂਰਾ ਕੰਮ ਥੋੜ੍ਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਪੂਰੇ ਕਾ ਕੀਆ ਸਭ ਕੁਛ ਪੂਰਾ, ਘੱਟ ਵੱਧ ਕੁਛ ਨਾ ਹੈ। ਸੋ ਮਹਾਰਾਜ ਦਾ ਪਹਿਲਾਂ ਭੋਰਾ ਸਾਹਿਬ ਬਣਾਇਆ, ਫਿਰ ਹੌਲੀ ਹੌਲੀ ਹੋਰ ਵੀ ਮਕਾਨ ਬਣਨੇ ਸ਼ੁਰੂ ਹੋਏ। ਹਾਂਜੀ, ਵਸਣ ਹਾਰ ਗਨ ਲੋਕ ਬੁਲਾਏ। ਬਹੁਤ ਸਾਰੇ ਵਸਣ ਵਾਲੇ ਜਿਨ੍ਹਾਂ ਨੇ ਉੱਥੇ ਰਹਿਣਾ, ਗੁਰੂ ਸਾਹਿਬ ਨੇ ਆਪ ਸੱਦੇ ਦੇ ਦੇ ਕੇ ਲੋਕਾਂ ਨੂੰ ਸੱਦਿਆ ਜੀ। ਹਾਂਜੀ, ਦਾਨ ਮਾਨ ਕਰ ਸੇ ਹਰ ਖਾਏ। ਮਹਾਰਾਜ ਗਰੀਬ ਨਵਾਜ ਨੇ ਉਹਨਾਂ ਦਾ ਸਤਿਕਾਰ ਕੀਤਾ। ਮਹਾਰਾਜ ਕਹਿਣ ਲੱਗੇ ਭਾਈ ਸਾਡੇ ਨਗਰ ਵਿੱਚ ਰਹੋ, ਇਹ ਗੁਰੂ ਦੀ ਨਗਰੀ ਹੈ, ਹੁਣ ਇਸ ਨਗਰ ਵਿੱਚ ਥਾਰੇ ਰਹੋ। ਹਾਂਜੀ, ਨਿਕਟ ਕੇ ਦੂਰ ਸੁਣਿਓ ਸਭ ਹੂਨ। ਹਾਂਜੀ, ਗੁਰਪੁਰ ਬਸਣ ਲੱਗਿਓ ਵਿੱਚ ਜੂਨ। ਤੇ ਸਾਧ ਸੰਗਤ ਜੀ ਫਿਰ ਲਾਗੇ ਚਾਗੇ ਹੋਰ ਵੀ ਪਿੰਡਾਂ ਦੇ ਲੋਕਾਂ ਨੇ ਸੁਣਿਆ ਵੀ ਧੰਨ ਮਹਾਰਾਜ ਨੌਵੇਂ ਪਾਤਸ਼ਾਹ ਆਪਣਾ ਘਰ ਨਗਰ ਬਣਾਉਣ ਲੱਗੇ ਹੈ। ਹਾਂਜੀ, ਕੇਤਿਕ ਬਨਕ ਆਏ ਕਰ ਮਿਲੇ। ਬੜੇ ਬਾਣੀਏ ਆਏ ਜੀ। ਹਾਂਜੀ, ਬਨ ਜਹੇ ਤਹਾਟਨ ਕਰ ਭਲੇ। ਉਹਨਾਂ ਕਿਹਾ ਸੱਚੇ ਪਾਤਸ਼ਾਹ ਹੀ ਦੁਕਾਨਾਂ ਬਣਾਉਣੀਆਂ ਚਾਹੁੰਦੇ ਆ। ਮਹਾਰਾਜ ਕਹਿੰਦੇ ਦੁਕਾਨਾਂ ਵੀ ਚਾਹੀਦੀਆਂ, ਵੇਖੋ ਨਗਰ ਬਣਾਉਣਾ ਤੇ ਦੁਕਾਨਾਂ ਤੇ ਚਾਹੀਦੀਆਂ ਹੀ ਨੇ ਜੀ। ਆਖੋ ਵਾਹਿਗੁਰੂ ਵਾਹਿਗੁਰੂ। ਉਹਨਾਂ ਫਿਰ ਦੁਕਾਨਾਂ ਬਣਾਈਆਂ ਜੀ। ਹਾਂਜੀ, ਕਿਤਕ ਮਿਹਨਤੀ ਮਾਨਵ ਆਏ। ਕਈ ਮਿਹਨਤੀ ਮਨੁੱਖ ਆਏ ਜੀ, ਕੰਮ ਕਾਰ ਕਰਨ ਵਾਲੇ। ਹਾਂਜੀ, ਚਲਹੇ ਜੀਵ ਕਾ ਮਨ ਲਖ ਪਾਏ। ਇੱਥੇ ਰਵਾਂਗੇ, ਕੰਮ ਕਾਰ ਕਰਾਂਗੇ, ਸਾਡੀ ਰੋਟੀ ਰੋਜੀ ਰੋਟੀ ਚੱਲੇਗੀ। ਹਾਂਜੀ, ਆਪਣੇ ਸਦਨ ਉਸਾਰਨ ਚਾਹੇ। ਉਹ ਵੀ ਆਪਣੇ ਘਰ ਬਣਾਉਣਾ ਚਾਹੁੰਦੇ ਆ ਇੱਥੇ। ਹਾਂਜੀ, ਸੁਤ ਬਨ ਤਾਲੇ ਕਰ ਤਹਿ ਰਹੇ। ਸੋ ਉਹ ਵੀ ਆਪਣੇ ਬੱਚੇ ਘਰ ਵਾਲੀਆਂ ਘਰ ਵਾਲੀ ਬੱਚੇ ਪਰਿਵਾਰਾਂ ਸਮੇਤ ਆ ਕੇ ਉਹ ਇੱਥੇ ਰਹਿਣ ਲੱਗ ਪਏ। ਆਖੋ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਆਨੰਦਪੁਰ ਸਾਹਿਬ 'ਚ ਰਹਿਣ ਲੱਗ ਪਏ। ਉਹ ਜੇ ਮੇਰੇ ਆਪਣੇ ਮਨ ਦੀ ਇਹ ਵਿਚਾਰ ਹੈ, ਨਾ ਮੈਂ ਕਿਤੇ ਪੜ੍ਹੀ ਅਤੇ ਨਾ ਮੈਂ ਕਿਤੇ ਸੁਣੀ, ਪੂਰੇ ਪੰਜਾਬ ਵਿੱਚੋਂ ਜੇ ਸਭ ਤੋਂ ਵਧੀਆ ਇਨਵਾਇਰਮੈਂਟ ਲੈਣਾ ਹੋਵੇ ਤਾਂ ਆਨੰਦਪੁਰ ਸਾਹਿਬ ਦੀ ਧਰਤੀ 'ਤੇ ਸਭ ਤੋਂ ਵਧੀਆ ਵਾਤਾਵਰਣ ਦਾ ਜੇ ਮਾਹੌਲ ਵੇਖਣਾ ਹੋਵੇ ਤਾਂ ਉਹ ਸ੍ਰੀ ਆਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਹੈ। ਖਾਲਸੇ ਦੀ ਜਨਮ ਭੂਮੀ ਹੈ, ਖਾਲਸੇ ਦੀ। ਕਿੰਨੇ ਭਾਗ ਲੱਗੇ ਜੀ ਇਸ ਧਰਤੀ ਨੂੰ ਜੀ, ਅੱਜ ਤੱਕ ਲੱਗੇ ਹੀ ਹੈ, ਬਸ ਹੁਣ ਸਾਰਾ ਪੰਥ ਪਹੁੰਚਣ ਦੀ ਤਿਆਰੀ ਕਰਨ ਦਿਆ ਜੀ ਹੋਲੇ ਮਹੱਲੇ 'ਤੇ। ਕਿੰਨੇ ਲੰਗਰ ਲੱਗਣੇ ਆਨੰਦਪੁਰ ਸਾਹਿਬ ਨੂੰ ਜੀ। ਸੋ ਉਹ ਆਨੰਦਪੁਰ ਸਾਹਿਬ ਵੱਸ ਰਿਹਾ। ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦਾ ਹੁਕਮ ਪਾ ਕੇ ਮਜ਼ਦੂਰ ਆਏ, ਆਪਣੇ ਪਰਿਵਾਰਾਂ ਨੂੰ ਵੀ ਲੈ ਆਏ ਜੀ। ਹਾਂਜੀ, ਕੇਤਿਕ ਦੁਆਬੇ ਆਦਿਕ ਦੇਸ਼। ਕਈ ਦੁਆਬੇ ਦੇ ਇਲਾਕੇ ਵਿੱਚੋਂ ਲੋਕ ਆਏ ਜੀ।
ਬਸਨਹਾਰ ਮਿਲ ਗੁਰੂ ਵਿਸ਼ੇਸ਼। ਉਹਨਾਂ ਨੇ ਫਿਰ ਗੁਰੂ ਸਾਹਿਬ ਨੂੰ ਮਿਲ ਕੇ ਉਹਨਾਂ ਨੇ ਰਹਿਣ ਦਾ ਹੀ ਫੁਰਨਾ ਬਣਾ ਲਿਆ ਜੀ, ਇੱਥੇ ਹੀ ਰਹੀਏ ਨਾਲੇ ਗੁਰਾਂ ਦੇ ਦਰਸ਼ਨ ਕਰੀਏ। ਹਾਂਜੀ। ਕਿਤਕ ਪਹਾੜਨ ਕੀ ਜਹਦੂਨ, ਗੁਰਪੁਰ ਬਸਨ ਜਾਨ ਸਭ ਹੂਨ। ਨਾਲੇ ਉਹਨਾਂ ਕਿਹਾ ਵੀ ਇੱਕ ਤੇ ਪਹਾੜਾਂ ਦੀ ਦੂਣ ਹੈ, ਵੀ ਨਾ ਪਹਾੜ ਹੈ ਉੱਚੇ ਤੇ ਬਰਾਬਰ ਸਮਤਲ ਵੀ ਨਹੀਂ ਹੈ, ਵੀ ਸੋਹਣੇ ਪਹਾੜ ਹੈ, ਇੱਕ ਬੰਨੇ ਦਰਿਆ ਤੇ ਨਗਰ ਵਸਣ ਲੱਗਾ ਜੀ। ਸੋ ਸਾਰਿਆਂ ਨੂੰ ਉਹ ਨਗਰ ਉਹ ਥਾਂ ਚੰਗੀ ਬੜੀ ਲੱਗਦੀ ਜੀ, ਚੰਗੀ ਬੜੀ ਲੱਗਦੀ ਜੀ। ਹਾਂਜੀ। ਸੁਤ ਬਨ ਤਾ ਦਿਕ ਲੀਏ ਕੁਟੰਬ, ਬਸਿਓ ਚਹਿਤ ਪੇ ਗੁਰੂ ਅਲੰਬ। ਦੁਆਬੇ ਦੇ ਵਿੱਚੋਂ ਬਹੁਤ ਸਾਰੇ ਲੋਕ ਆਪਣੇ ਪਰਿਵਾਰਾਂ ਨੂੰ ਹੀ ਲੈ ਕੇ ਉੱਥੇ ਆ ਗਏ ਜੀ, ਵੀ ਮਹਾਰਾਜ ਜੀ ਨਗਰ ਵਸਾ ਰਹੇ ਨੇ ਤੇ ਗੁਰੂ ਜੀ ਦੇ ਚਰਨਾਂ ਵਿੱਚ ਰਹੀਏ ਜੀ। ਹੁਣ ਵੀ ਆਪਾਂ ਘਰ ਬਣਾਉਣਾ ਹੋਵੇ, ਵੇਖੀਦਾ ਵਧੀਆ ਕਲੋਨੀ ਕਿਹੜੀ ਹੈ ਜੀ, ਉਸ ਕਲੋਨੀ ਵਿੱਚ ਵਧੀਆ ਐਵੀਨਿਊ ਹੋਵੇ, ਸੋਹਣੀ ਹੋਵੇ, ਵਾਤਾਵਰਨ ਚੰਗਾ ਹੋਵੇ, ਹਰਿਆਲੀ ਹੋਵੇ, ਉੱਥੇ ਘਰ ਬਣਾਈਏ ਜੀ। ਅਤੇ ਜਿੱਥੇ ਆਪ ਨੌਵੇਂ ਪਾਤਸ਼ਾਹ ਬੈਠੇ ਉੱਥੇ ਕੌਣ ਹੈ ਜਿਹੜਾ ਘਰ ਨਹੀਂ ਬਣਾਉਣਾ ਚਾਹੇਗਾ ਜੀ। ਹਾਂਜੀ। ਮਿਲਹੇ ਮਸੰਦਨ ਕੇ ਸੰਗ ਜਾਏ, ਉਹ ਫਿਰ ਲੋਕ ਮਸੰਦਾਂ ਨੂੰ ਮਿਲਦੇ ਵੀ ਸਾਨੂੰ ਵੀ ਥਾਂ ਦਿਓ, ਅਸੀਂ ਵੀ ਇੱਥੇ ਰਹਿਣਾ। ਹਾਂਜੀ। ਚਹਿਤ ਵਸਤ ਕੋ ਜਾ ਚਿਤ ਪਾਏ, ਉਹ ਫਿਰ ਮਸੰਦਾਂ ਕੋਲੋਂ ਵਸਤੂਆਂ ਮੰਗਦੇ ਆ ਵੀ ਭਾਈ ਸਾਨੂੰ ਵੀ ਵਸਤੂਆਂ ਦਿਓ, ਅਸੀਂ ਵੀ ਇੱਥੇ ਰਹਿਣਾ। ਹੁਕਮ ਕੀਓ ਸ਼੍ਰੀ ਤੇਗ ਬਹਾਦਰ, ਮਹਾਰਾਜ ਆਖੋ ਸਾਰੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਨੇ ਮਸੰਦਾਂ ਨੂੰ ਹੁਕਮ ਦਿੱਤਾ, ਜੋ ਮੰਗਹੇ ਕੁਛ ਦੀਜਹਿ ਸਾਦਰ। ਮਹਾਰਾਜ ਕਹਿੰਦੇ ਜਿਹੜਾ ਵਿਅਕਤੀ ਜੋ ਮੰਗਦਾ ਹੈ ਉਹਨੂੰ ਸਤਿਕਾਰ ਨਾਲ ਉਹ ਚੀਜ਼ ਦਿਓ। ਹਾਂਜੀ। ਯਾਂਤੇ ਕਰੀ ਸਹਾਏ ਮਸੰਦ, ਗੁਰੂ ਸਾਹਿਬ ਦਾ ਤੇ ਸੁਭਾਅ ਹੀ ਇਹ ਹੈ ਜੋ ਮੰਗ ਹੈ ਠਾਕੁਰ ਆਪਣੇ ਤੇ। ਮਹਾਰਾਜ ਨੇ ਇਸ ਤਰੀਕੇ ਨਾਲ ਸਭਨਾਂ ਦੀ ਸਹਾਇਤਾ ਕੀਤੀ, ਮਸੰਦਾਂ ਨੂੰ ਕਹਿ ਦਿੱਤਾ ਸਹਾਇਤਾ ਕਰੋ ਭਾਈ। ਕਾਸ਼ਟ ਆਦਿਕ ਦੇਤ ਬਿਲੰਦ, ਵੱਡੀਆਂ ਵੱਡੀਆਂ ਲੱਕੜਾਂ ਚਾਹੀਦੀਆਂ, ਲੈਂਟਰ ਲੱਕੜਾਂ ਦੇ ਆਸਰੇ ਸੀਗੇ ਜੀ। ਹਾਂਜੀ। ਕੇਤਿਕ ਚੀਨਹ ਚਿਨਾ ਵਹਿ ਕੇਈ, ਕਈ ਤੇ ਫਿਰ ਉਹ ਵੱਡੀਆਂ ਵੱਡੀਆਂ ਲੱਕੜਾਂ ਦੀਆਂ ਛਤੀਰੀਆਂ ਆਪ ਬਣਾਉਂਦੇ ਆ ਤੇ ਕਈ ਬਣਵਾਉਂਦੇ ਆ, ਕਈ ਲੱਕੜਾਂ ਲਿਆ ਕੇ ਦਿੰਦੇ, ਇਸ ਤਰ੍ਹਾਂ ਕੰਮ ਤੁਰ ਪਿਆ ਜੀ ਉੱਥੇ ਜੀ, ਉੱਦਮ ਸ਼ੁਰੂ ਹੋ ਗਿਆ ਜੀ। ਹਾਂਜੀ। ਲੇ ਕੁਟੰਬ ਬਾਸੇ ਤਹਿ ਤੇਈ, ਪਰਿਵਾਰਾਂ ਦੇ ਪਰਿਵਾਰ, ਕਈ ਤੇ ਰਿਸ਼ਤੇਦਾਰ ਵੀ ਲੈ ਆਏ ਵੀ ਆਨੰਦ ਮਹਾਰਾਜ ਨਗਰ ਵਸਾ ਰਹੇ ਉੱਥੇ ਰਹਿਣਾ। ਹਾਂਜੀ। ਚੀਨੀ ਦੁਕਾਨ ਬਾਜ਼ਾਰ ਬਣਾਇਓ, ਬੜੀ ਸੋਹਣੀ ਬੜਾ ਸੋਹਣਾ ਬਾਜ਼ਾਰ ਵੀ ਬਣ ਗਿਆ ਜੀ, ਦੁਕਾਨਾਂ ਬਣ ਗਈਆਂ ਉੱਥੇ। ਲੇ ਵਸਤਨ ਵਿਵਹਾਰ ਚਲਾਇਓ, ਸੋ ਉੱਥੇ ਜਿਹੜੇ ਦੁਕਾਨਾਂ ਦੀ ਇੱਛਾ ਲੈ ਕੇ ਆਏ ਸੀ ਉਹਨਾਂ ਦਾ ਵਪਾਰ ਚੱਲ ਗਿਆ। ਸੰਗਤ ਆਵਤ ਦੇਸ਼ ਵਿਦੇਸ਼, ਸੌਦਾ ਹੋਵਨ ਲੱਗਿਓ ਵਿਸ਼ੇਸ਼। ਕਿਉਂ? ਉਹਨਾਂ ਨੂੰ ਇਹ ਹੋ ਗਿਆ ਵੀ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ, ਉਹਨਾਂ ਦਾ ਕੰਮ ਤੁਰ ਪਿਆ ਜੀ। ਆਖੋ ਵਾਹਿਗੁਰੂ ਵਾਹਿਗੁਰੂ। ਹੁਣ ਵੀ ਮੈਂ ਆਪਣੇ ਮਨ ਵਿੱਚ ਕਈ ਵਾਰੀ ਸੋਚਦਾ ਜੇ ਗੁਰੂ ਰਾਮਦਾਸ ਕਿਰਪਾ ਨਾ ਕਰਦੇ ਤੇ ਅੰਮ੍ਰਿਤਸਰ ਵਿੱਚ ਕਿੰਨੀਆਂ ਦੁਕਾਨਾਂ ਤੇ ਕਿੰਨਿਆਂ ਦੀ ਰੋਜ਼ੀ ਰੋਟੀ ਚੱਲਣ ਦੀ ਹੈ ਜੀ। ਹਾਂਜੀ। ਕਿੰਨਿਆਂ ਦੀ ਰੋਜ਼ੀ ਰੋਟੀ ਚੱਲਣ ਦੀ, ਇਕੱਲੇ ਦਰਬਾਰ ਸਾਹਿਬ ਦੇ ਲਾਗੇ ਲਾਗੇ ਹੀ ਕਿੱਡੇ ਵੱਡੇ ਵੱਡੇ ਬਾਜ਼ਾਰ ਨੇ ਜੀ ਉੱਥੇ, ਤੇ ਉਹ ਕਿੰਨਿਆਂ ਦੀ ਰੋਜ਼ੀ ਰੋਟੀ ਚੱਲਣ ਦੀ, ਭੀੜੀਆਂ ਭੀੜੀਆਂ ਥਾਵਾਂ ਤੇ ਵੀ ਬਾਜ਼ਾਰ ਬਣੇ ਹੋਏ ਆ ਤੇ ਲੋਕੀ ਦੋ ਟਾਈਮ ਦੀ ਰੋਟੀ ਖਾਂਦੇ ਆ ਤੇ ਗੁਰੂ ਘਰ ਨੂੰ ਧਿਆਉਂਦੇ ਆ। ਇਹ ਸਭ ਗੁਰੂ ਸਾਹਿਬ ਜੀ ਦਾ ਪਰਉਪਕਾਰ ਹੀ ਹੈ। ਮਹਾਰਾਜ ਨੇ ਨਗਰ ਵਸਾਇਆ, ਆਪਾਂ ਪਿੱਛੇ ਜੇ ਬਾਬਾ ਬਕਾਲਾ ਸਾਹਿਬ ਗਏ, ਕਿੱਡਾ ਵੱਡਾ ਬਾਜ਼ਾਰ ਸੀਗਾ ਜੀ ਉੱਥੇ ਜੀ। ਹਾਂਜੀ। ਲੋਕ ਰੋਜ਼ੀ ਰੋਟੀ ਖਾਂਦੇ ਆ, ਉਹ ਕਿਹਨਾਂ ਦੇ ਸਿਰ 'ਤੇ? ਗੁਰੂ ਦੀਆਂ ਸੰਗਤਾਂ ਦੇ ਸਿਰ 'ਤੇ ਜੀ। ਹੁਣ ਆਨੰਦਪੁਰ ਸਾਹਿਬ ਕਿੱਡੇ ਕਿੱਡੇ ਵੱਡੇ ਬਾਜ਼ਾਰ ਲੱਗਣੇ ਆ, ਉਹ ਕਿਹਦੇ ਸਿਰ 'ਤੇ? ਗੁਰੂ ਦੀਆਂ ਸੰਗਤਾਂ ਦੇ ਸਿਰ 'ਤੇ ਜੀ। ਸੋ ਇਹ ਇੱਕ ਕੰਮ ਨਹੀਂ ਹੈ ਗੁਰੂ ਘਰ ਵਿੱਚ, ਇਕੱਲਾ ਨਾਮ ਨਹੀਂ ਹੈ, ਗੁਰੂ ਘਰ ਵਿੱਚ ਬੜਿਆਂ ਦਾ ਭਲਾ ਹੁੰਦਾ ਹੈ, ਬੜਿਆਂ ਦਾ ਭਲਾ ਹੁੰਦਾ, ਰੋਜ਼ੀ ਵਾਲੇ ਨੂੰ ਰੋਜ਼ੀ ਮਿਲਦੀ ਹੈ, ਲੰਗਰ ਵਾਲੇ ਨੂੰ ਲੰਗਰ ਮਿਲਦਾ ਹੈ, ਮਤਲਬ ਹਰ ਕੁਝ ਹੀ ਗੁਰੂ ਘਰ ਵਿੱਚ ਮਿਲਦਾ। ਸਾਚੇ ਸਾਹਿਬਾ ਕਿਆ ਨਾ ਹੀ ਘਰ ਤੇਰਾ, ਸਭ ਕੁਝ ਹੀ ਹੈਗਾ ਜੀ, ਕੀ ਨਹੀਂ ਹੈਗਾ ਜੀ। ਸੋ ਰੋਜ਼ੀ ਮਿਲਦੀ ਹੈ ਉਹਨਾਂ ਨੂੰ ਸਤਸੰਗ ਜੀ। ਉਹ ਬੜੇ ਖੁਸ਼ ਹੋਏ ਵੀ ਧੰਨ ਮਹਾਰਾਜ ਨਗਰ ਵਸਾਇਆ, ਇੱਥੇ ਤਾਂ ਲੋਕ ਹੀ ਬੜੀ ਬੜੀ ਦੂਰੋਂ ਆਉਂਦੇ ਆ। ਹਾਂਜੀ। ਚਾਵਰ ਚੂਨ ਦਾਰ ਤੇ ਆਦ, ਸਭ ਬਨ ਜਹ ਹਿਤ ਭੋਜਨ ਸਾਦ। ਚੌਲ ਆਟਾ ਦਾਲ ਭੋਜਨ ਵਾਲੀਆਂ ਸਭ ਵਸਤੂਆਂ
ਉਹਨਾਂ ਵਪਾਰੀਆਂ ਨੇ ਰੱਖ ਲਈਆਂ ਜੀ ਫਿਰ। ਹਾਂਜੀ ਇਸ ਬਿਦ ਕਿਤਿਕ ਬਸੇ ਤਹਿ ਆਨ, ਇਸ ਤਰੀਕੇ ਨਾਲ ਕਈ ਲੋਕ ਉੱਥੇ ਆ ਕੇ ਵਸ ਗਏ ਜੀ। ਹਾਂਜੀ ਮਿਹਨਤ ਮਾਨਵ ਠਾਨ ਮਹਾਨ, ਲੋਕਾਂ ਨੇ ਬੜੀਆਂ ਮਿਹਨਤਾਂ ਕੀਤੀਆਂ, ਗੁਰੂ ਜੀ ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ ਤੇ ਲੋਕਾਂ ਨੇ ਮਿਹਨਤਾਂ ਕੀਤੀਆਂ ਜੀ। ਹਾਂਜੀ ਲੇਤ ਮਜ਼ੂਰੀ ਜੋ ਜਿਸ ਕਰ ਹੀ, ਆਪਣ ਜੀਵ ਕਾ ਸਭ ਅਨੁਸਾਰ ਹੀ। ਬਹੁਤ ਖੁਸ਼ ਨੇ ਉਦੋਂ ਦੇ ਲੋਕ, ਮਜ਼ਦੂਰੀ ਵੀ ਮਿਲਦੀ ਆ ਤੇ ਚੇਤਾ ਰੱਖਿਓ ਕਥਾ ਬੜੀ ਦੂਰ ਤੱਕ ਜਾ ਰਹੀ ਹੈ ਪਿਆਰਿਓ, ਮਜ਼ਦੂਰ ਦਾ ਹੱਕ ਨਹੀਂ ਕਦੀ ਰੱਖਣਾ ਚਾਹੀਦਾ, ਕਦੀ ਮਜ਼ਦੂਰ ਦਾ ਹੱਕ ਨਾ ਰੱਖੋ। ਜਿਹੜਾ ਮਜ਼ਦੂਰ ਹੈ ਨਾ ਜੀ, ਉਹਨੂੰ ਉਹਦਾ ਬਣਦਾ ਹੱਕ ਜ਼ਰੂਰ ਦਿਓ। ਹਾਂਜੀ ਮਜ਼ਦੂਰ ਨੂੰ ਉਹਨੇ ਉਹੋ ਹੀ ਕਮਾਉਣਾ ਅਤੇ ਉਹੀ ਖਾਣਾ ਜੀ, ਕਿਉਂਕਿ ਕਥਾ ਚੱਲ ਰਹੀ ਹੈ, ਗੁਰੂ ਸਾਹਿਬ ਉਹਨਾਂ 'ਤੇ ਕਿਰਪਾ ਕਰ ਰਹੇ ਹੈ, ਲੋਕ ਦੁਕਾਨਾਂ ਬਣਾ ਰਹੇ ਹੈ, ਮਜ਼ਦੂਰ ਸਾਧ ਸੰਗਤ ਜੀ ਆ ਕੇ ਵੱਸ ਰਹੇ ਹੈ, ਦੁਕਾਨਾਂ ਵਾਲੇ ਵੱਸ ਰਹੇ ਹੈ, ਉਹ ਖੁਸ਼ ਨੇ। ਅਤੇ ਗੁਰੂ ਕਾ ਸਿੱਖ ਮੰਨ ਲਓ ਜਿੰਨੀ ਦਿਹਾੜੀ ਹੈ ਉਹ ਕਹੇ ਨਹੀਂ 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 ਮੈਂ ਤਾਂ ਅੱਧੀ ਦੇਣੀ ਹੈ, ਨਹੀਂ ਪਿਆਰਿਓ ਇਸ ਤਰ੍ਹਾਂ ਨਹੀਂ ਕਰਨਾ, ਮਜ਼ਦੂਰ ਦਾ ਹੱਕ ਕਦੀ ਨਹੀਂ ਮਾਰਨਾ। ਹਾਂ ਮਜ਼ਦੂਰ ਨੂੰ 10-20 ਵੱਧ ਦਿਓ, ਉਹ ਜਾਣ ਲੱਗਿਆਂ ਤੁਹਾਨੂੰ ਅਸੀਸਾਂ ਦੇਵੇਗਾ, ਉਹ ਜਿਹੜੀਆਂ ਅਸੀਸਾਂ ਦੇਵੇਗਾ ਉਹ ਤੁਹਾਡੇ ਪਰਿਵਾਰ ਵਿੱਚ ਖੁਸ਼ੀ ਲੈ ਕੇ ਆਉਣਗੀਆਂ। ਅਤੇ ਜੇ ਮਜ਼ਦੂਰ ਦਾ ਹੱਕ ਮਾਰ ਦਿੰਦੇ ਹੋ ਉਹ ਵੱਧ ਅਸੀਸਾਂ ਦਿੰਦਾ ਜਾਂਦਾ ਹੈ ਨਾ, ਉਹ ਫਿਰ ਆਪਣੇ ਪਰਿਵਾਰ 'ਚ ਕਲੇਸ਼ ਪਾਉਣ ਲੱਗ ਪੈਂਦੇ, ਉਹਦੇ ਨਾਲ ਕਲੇਸ਼ ਪੈ ਜਾਂਦਾ। ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੇ ਜੀਵਨ ਵਿੱਚ ਇੱਕ ਘਟਨਾ ਹੈ ਵੀ ਬੋਰ ਕਰਾਵੇ ਪ੍ਰੇਮੀ ਤੋ ਬੋਰ ਹੀ ਨਾ ਹੋਵੇ ਜੀ, ਜਿੱਥੋਂ ਲਾਵੇ ਉਹ ਗੱਲ ਹੀ ਨਾ ਬਣੇ, ਉਹ ਬੜਾ ਪਰੇਸ਼ਾਨ ਬੜਾ ਪਰੇਸ਼ਾਨ। ਹੁਣ ਬੋਰ ਕਰਾਉਂਦਿਆਂ ਖਰਚਾ ਵੀ ਬੜਾ ਆਉਂਦਾ ਜੀ, ਆ ਪਿੱਛੇ ਜੀ ਅਸੀਂ ਕਰਾਇਆ 100,000 ਰੁਪਏ ਦੇ ਲਾਗੇ ਖਰਚਾ ਹੋ ਗਿਆ ਜੀ ਗੁਰੂ ਘਰ ਇੱਥੇ ਜੀ, ਬੋਰ 'ਚ ਬੜਾ ਖਰਚਾ ਆਉਂਦਾ, ਉਹ ਖਰਚਾ ਕਰੀ ਜਾਵੇ ਗੱਲ ਬਣੇ ਨਾ ਗੱਲ ਬਣੇ ਜੀ। ਉਹ ਫਿਰ ਮਹਾਂਪੁਰਖਾਂ ਕੋਲ ਗਿਆ ਵੀ ਮਹਾਂਪੁਰਖੋ ਮੈਨੂੰ ਸਮੱਤ ਦਿਓ ਵੀ ਇਹ ਬੋਰ ਹੁੰਦਾ ਕਿਉਂ ਨਹੀਂ ਹੈ। ਉਹ ਕਹਿੰਦੇ ਵੀ ਉਹ ਫਲਾਣਾ ਬੰਦਾ ਜਿਹਦੇ ਤੂੰ ਪੈਸੇ ਮਾਰੇ ਆ ਨਾ ਮਜ਼ਦੂਰ ਦੇ ਲੋੜਵੰਦ ਦੇ, ਉਹ ਜਿਹਦੇ ਤੂੰ ਪੈਸੇ ਮਾਰੇ ਆ ਜਾ ਕੇ ਵਾਪਸ ਦੇ ਕੇ ਆ, ਅਤੇ ਉਹਨੇ ਨਹੀਂ ਨਾਲ ਜੁੜਦਾ ਵਿਆਜ ਵੀ ਦੇ ਕੇ ਆ। ਉਹਨੇ ਸਾਧ ਸੰਗਤ ਜੀ ਹੁਣ ਮਹਾਂਪੁਰਖਾਂ ਦਾ ਬਚਨ ਮੰਨਣਾ ਸੀਗਾ, ਉਹ ਸਿੰਘ ਨੇ ਉਸੇ ਤਰ੍ਹਾਂ ਕੀਤਾ, ਉਹ ਵਿਆਜ ਸਮੇਤ ਉਹਦੇ ਮਾਇਆ ਮੋੜੀ, ਉਹ ਜਦੋਂ ਉਹਦੀ ਮਾਇਆ ਮੁੜੀ ਉਹਨੂੰ ਤੁਸੀਂ ਕਿਹਾ ਵੀ ਮਰ ਗਏ ਪੈਸੇ ਮਰ ਗਏ ਆ, ਪਰ ਜਦੋਂ ਉਹਨੇ ਪੈਸੇ ਦਿੱਤੇ ਉਹ ਬੜਾ ਖੁਸ਼ ਹੋਇਆ, ਉਹਨੇ ਬੜੀਆਂ ਅਸੀਸਾਂ ਦਿੱਤੀਆਂ, ਰੱਬ ਤੇਰਾ ਭਲਾ ਕਰੇ ਕਹਿੰਦਾ। ਆਖੋ ਵਾਹਿਗੁਰੂ ਵਾਹਿਗੁਰੂ, ਇਸ ਗੱਲ 'ਚ ਬੜਾ ਕੁਝ ਆ ਜਾਂਦਾ ਜੀ, ਜਦੋਂ ਕੋਈ ਖੁਸ਼ ਹੋ ਕੇ ਕਹਿੰਦੇ ਨਾ ਰੱਬ ਤੇਰਾ ਭਲਾ ਕਰੇ, ਬਸ ਉਹ ਜਿੱਥੋਂ ਬੋਲਣ ਦਿਆਂ ਹੁੰਦਾ ਜੀ, ਜੇ ਉੱਥੋਂ ਵਾਕਈ ਗੱਲ ਸੁਣੀ ਜਾਵੇ ਨਾ ਤਾਂ ਰੱਬ ਵਾਕਈ ਭਲਾ ਕਰ ਦਿੰਦਾ ਜੀ। ਹਾਂਜੀ ਨਿੱਕੀਆਂ ਨਿੱਕੀਆਂ ਗੱਲਾਂ 'ਚ ਪਰ ਡੂੰਘੀਆਂ ਬੜੀਆਂ, ਵਾਹਿਗੁਰੂ ਤੇਰੇ ਕੰਮ ਸਵਾਰੇ, ਬਸ ਫਿਰ ਗੱਲ ਬਣ ਜਾਂਦੀ ਹੈ। ਉਹਨੇ ਕਿਹਾ ਰੱਬ ਤੇਰਾ ਭਲਾ ਕਰੇ, ਉਹ ਸਾਧ ਸੰਗਤ ਜੀ ਗਿਆ ਅਤੇ ਫਿਰ ਅਰਦਾਸ ਕਰਕੇ ਬੋਰ ਜਦੋਂ ਆਰੰਭ ਕੀਤਾ ਤਾਂ ਪਹਿਲੀ ਵਾਰੀ ਟੱਪ ਲਾਇਆ ਜੀ ਪਾਣੀ ਆ ਗਿਆ ਜੀ। ਮਹਾਂਪੁਰਖ ਕਹਿੰਦੇ ਸੁਣਾ ਹੱਕ ਨਹੀਂ ਮਾਰਨ, ਬਾਣੀ 'ਚ ਕੀ ਆਉਂਦਾ ਜੀ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਹ ਮੁਰਦਾ ਖਾਣ ਦੇ ਬਰਾਬਰ ਹੈ, ਚੇਤਾ ਰੱਖਿਓ ਗੁਰੂ ਸਾਹਿਬ ਪਰਮਾਤਮਾ, ਉਹ ਬੰਦਾ ਜਿੰਨੇ ਮਰਜ਼ੀ ਸੁਖਮਨੀ ਸਾਹਿਬ ਕਰੀ ਜਾਏ, ਜਿੰਨਾ ਮਰਜ਼ੀ 8 ਘੰਟੇ ਵਾਹਿਗੁਰੂ ਵਾਹਿਗੁਰੂ ਜਪੀ ਜਾਏ, ਪਰ ਜੇ ਉਹ ਕਿਸੇ ਦਾ ਹੱਕ ਮਾਰ ਰਿਹਾ ਹੈ ਨਾ ਤਾਂ ਸਾਧ ਸੰਗਤ ਜੀ ਪਰਮਾਤਮਾ ਉਹਦੀ ਹਾਮੀ ਨਹੀਂ ਭਰਦਾ, ਗੁਰੂ ਨਹੀਂ ਹਾਮੀ ਭਰਦਾ। ਤੁਸੀਂ ਕਹੋਗੇ ਗੁਰੂ ਦੀ ਹਾਮੀ ਦੀ ਸਾਨੂੰ ਲੋੜ, ਬੜੀ ਲੋੜ ਹੈ। ਜਦੋਂ ਲੇਖਾ ਹੋਣਾ ਹੈ ਨਾ, ਹਿਸਾਬ ਕਿਤਾਬ ਹੋਣਾ ਹੈ, ਤੇ ਛੁਟਕਾਰਾ ਉਦੋਂ ਹੀ ਹੋਣਾ ਜਦੋਂ ਗੁਰੂ ਨੇ ਕਹਿਣਾ ਮੇਰਾ ਹੈ ਮੇਰਾ ਹੈ, ਇਹਨੂੰ ਛੱਡ ਦਿਓ। ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ,
समझा। जदों गुरु ने कहना ना मेरा इनू छड़ दियो, बस मोर लगी हो गुरु नानक दी सात संगत जी, फिर छुटारा हो जाता, चे छुटकारा हो जाता है। पर जेड़ा किसी का हक मारदा, बेन्याई करदा, जो मर्जी करी जावे, गुरु ने उहदी हामी नहीं भरनी। भावें पाठ करी जाए, भावें सिमरन करी जाए, भावें सेवा करी जाए, जप तप करी जाए, हक नहीं मारना किसी का, हक नहीं मारना। जिदे जिदे जिन्हें जिन्हें जिदा जिदा हक मारिया उन्हों उन्हों पैसे दे दियो, तुहाडे अड़े काम सिद्धे हो जाणगे। एक कुदरती गल है। सच्चे पातशाह जी कृपा कीती, आखो धन गुरु तेग बहादुर साहब जी महाराज। बहादुर साहब जी महाराज, सच्चे पातशाह महाराज ने कृपा कीती, बख्शिश कीती, लेत मजूरी जो जिस करही, अपन जीव का सब अनुसरही। लोग मजदूरी लेंदे है, कोई मजदूरी करदा, कोई मजदूरी देंदा, सारे खुश ने जी। हाँ, प्रथम सभिन को जो जिस लायक, देत भए गुर सब सुखदायक। जो जिदे लायक सी, जो जिनू चाहिदा सी, सच्चे पातशाह ओ ही देंदे रहे। महाराज मैनू इन्नी थां चाहीदी, महाराज कहिंदे वड़ला भाई जिथे चंगा लगदा लै ला अपनी थां लै ला। गुरु साहब नहीं माया लेंदे जी उन्हां को, सिखां कोलों जमीन देण दी, पर महाराज ने मुल लई जे थां। हांजी, प्रथम गुरन जिम नगर बसाए, जिवें पहले सतगुरां ने नगर वसाए ने जी। वेखो आपां बैठे हाँ इसे गुरु दे वसाए नगर च बैठे हैं। आखो धन गुरु रामदास साहिब जी महाराज। धन श्री गुरु रामदास साहिब जी महाराज। सतगुरां दे वसाए हुए नगर च बैठे हैं जी। कोई हो जाए जिन्ना मर्जी बेमुख भी, मैं नहीं रब नूं मानदा, अमृतसर च नास्तक हो जाए, नहीं मानदा ना मन, रहिंदा ते गुरु की नगरी च ही है ना। हाँ जी, तिमही होत पयो समदाए, बस उसे तरह उसे मर्यादा दे नाल सच्चे पातशाह जी ने नगर बसाए। हाँ जी, पुन सत गुर निज धाम मन केरी, नीवी नीव खुदाए कनेरी। बस उसे तरह महाराज ने अपने घर की जदों नींह रखी, ते नीवी नींह रखी जी, नीवी नींह रखी जी, नीवी नीव खुदाए कनेरी, डूंगी नहीं रखाई जी भोरा बनाने वास्ते जी। हाँ जी, खरे होए कर जुगत बताई, आप खलो के महाराज ने जुगती दसी भी इनू नीवा पुट्टो होर पुट्टो। हाँ जी, इम चिन्नी है निकेत सुखदाई, ते दसिया भी इत्थे इस तरह घर बनाउणा, इस तरह घर बनाउणा। हाँ जी, सुन कारीगर लगे उसारन, कारीगर फिर गुरु साहब दे आशे अनुसार काम कर रहे ने। हाँ, सुंदर घर समेत विस्तारन, सोहना वधिया घर महाराज जी का तैयार किया, होर भी लागे लागे लोगों के घर तैयार हो रहे हैं। हाँ जी, एक धर्मशाला बड़ी बनाई, एक बड़ी धर्मशाला बनाई दी उत्थे जी। हाँ जी, जिस मह संगत उतर आई, हाँ जिथे संगत होनी है। हुण वेखो आप जिन्हें बैठे अपने घर वखो वखरे है ना, पर संगत करन वाली थां एक है जी। गुर अस्थान बनाया, धर्मशाला महाराज ने आनंदपुर साहब विच बनाई जी। हाँ जी, राखे दर अनेक चाह और, ग्रीखम मह समीर की लोर, चारे पासे सच्चे पातशाह राखे दर अनेक चाह और, चारे पासे कई दरवाजे रखवाए महाराज ते। ग्रीखम मह समीर की लोर, क्यों जदों गर्मी आउंदी ते हवा की लोड़ है जी। हाँ जी, एक दर ते एक दर के तिक बनवाए, एक घर दे कई कई दरवाजे सतगुरां ने रखवाए सन। हाँ जी, इस प्रकार पुर गुरु बसाए, इस तरीके नाल सच्चे पातशाह जी ने बहुत सोहना नगर बसाया, बहुत सोहना। होत आनंद पिखे अबिरामू, वो जेड़ा उस नगर विच आवे उन्हू आनंद ही बड़ा मिले जी, उन्हू खुशी बड़ी मिले, एक रूह नू सुकून बड़ा मिले जी। वह सारे कहन महाराज इत्थे आके ते बड़ा ही आनंद प्राप्त होया, सच्चे पातशाह इत्थे ते आके सानू बहुत खुशी प्राप्त हुई है, महाराज इत्थों ते जाण नू ही नहीं जी करदा, मन आनंद आनंद वाला हो गया,
ਤੇ ਜਦੋਂ ਹੋਤ ਆਨੰਦ ਪਿਖੇ ਅਭਿਰਾਮੂ, ਮਹਾਰਾਜ ਨੇ ਵੇਖਿਆ ਵੀ ਇੱਥੇ ਆਨੰਦ ਹੀ ਵਰਤੀ ਜਾਂਦਾ, ਆਨੰਦ ਹੀ ਵਰਤੀ ਜਾਂਦਾ। ਜਾਂ ਤੇ ਧਰ ਆਨੰਦਪੁਰ ਨਾਮੂ, ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਇਸ ਕਰਕੇ ਫਿਰ ਸੱਚੇ ਪਾਤਸ਼ਾਹ ਕਹਿਣ ਲੱਗੇ, ਜੇ ਇੱਥੇ ਆਨੰਦ ਮਿਲਦਾ ਨਾ ਤੇ ਇਸ ਅਸਥਾਨ ਦਾ, ਇਸ ਨਗਰ ਦਾ ਨਾਮ ਹੀ ਫਿਰ ਆਨੰਦਪੁਰ ਹੈ। ਉਹਦਾ ਨਾਮ ਆਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਿਵਾਸ ਜੀ ਨੇ ਰੱਖਿਆ। ਕੁਝ ਗੁਰਮੁਖ ਪਿਆਰੇ ਵਿਦਵਾਨ ਇਹ ਵੀ ਕਹਿੰਦੇ ਆ ਵੀ ਪਹਿਲਾਂ ਸਤਿਗੁਰੂ ਜੀ ਦੇ ਪੂਜਨੀਕ ਮਾਤਾ ਜੀ ਧੰਨ ਮਾਤਾ ਨਾਨਕੀ ਜੀ ਦੇ ਨਾਮ ਉੱਤੇ ਨਗਰ ਦਾ ਨਾਮ ਰੱਖਿਆ ਜੀ, ਨਾਨਕੀ ਚੱਕ। ਉਹਨਾਂ ਦੀ ਰਾਏ ਵੀ ਠੀਕ ਹੈ, ਪਰ ਜਦੋਂ ਸਾਰੇ ਕਹਿਣ ਮਹਾਰਾਜ ਆਨੰਦ ਹੀ ਬੜਾ, ਆਨੰਦ ਹੀ ਬੜਾ, ਮਾਤਾ ਕਹਿੰਦੇ ਜੇ ਆਨੰਦ ਹੈ ਤਾਂ ਫਿਰ ਆਨੰਦਾਂ ਦੀ ਪੂਰੀ ਹੋ ਗਈ ਹੈ, ਇੱਥੇ ਆਨੰਦ ਹੀ ਮਿਲਣਗੇ। ਹੁਣ ਵੀ ਸਾਰੇ ਉਹੀ ਕਹਿੰਦੇ ਆ ਆਨੰਦਪੁਰ ਸਾਹਿਬੋਂ ਆ ਕੇ ਵੀ ਆਨੰਦ ਹੀ ਆ ਗਿਆ ਜੀ। ਚੇਤਾ ਰੱਖਿਓ, ਆਨੰਦਪੁਰ ਸਾਹਿਬ ਵਿੱਚੋਂ ਕਦੀ ਵੀ ਆਨੰਦ ਨਹੀਂ ਜਾ ਸਕਦਾ, ਕਿਉਂਕਿ ਆਨੰਦਪੁਰ ਸਾਹਿਬ ਦਾ ਨਾਮ ਗੁਰੂ ਜੀ ਨੇ ਖੁਦ ਆਨੰਦਪੁਰ ਰੱਖਿਆ ਜੀ। ਉਹ ਪੁਰੀ, ਉਹ ਨਗਰ ਜਿੱਥੇ ਆਨੰਦ ਹੀ ਆਨੰਦ ਹੈ, ਦੱਸੋ ਉੱਥੋਂ ਆਨੰਦ ਕਿਵੇਂ ਚਲੇ ਜਾਏਗਾ ਜੀ? ਆਨੰਦ ਰਹੇਗਾ ਉੱਥੇ ਜੀ, ਉੱਥੇ ਬਾਹਰੀ ਆਨੰਦ ਵੀ ਹੈ, ਉੱਥੇ ਆਤਮਕ ਆਨੰਦ ਵੀ ਪ੍ਰਾਪਤ ਹੁੰਦਾ ਜੀ। ਬੜੀਆਂ ਬੜੀਆਂ ਜੁੜੀਆਂ ਰੂਹਾਂ ਨੇ ਆਨੰਦਪੁਰ ਸਾਹਿਬ ਬਾਰੇ, ਤਾਂ ਕਈ ਗੱਲਾਂ ਪ੍ਰਚਲਿਤ ਨੇ ਸਾਧਸੰਗ ਜੀ, ਵੀ ਹਰ ਸਮੇਂ ਇੱਕ ਦੋ ਬ੍ਰਹਮ ਗਿਆਨੀ ਸਦਾ ਹੀ ਅੱਜ ਵੀ ਆਨੰਦਪੁਰ ਸਾਹਿਬ ਦੀ ਧਰਤੀ 'ਤੇ ਮੌਜੂਦ ਹਨ ਜੀ। ਪਰ ਹਾਂ, ਸਾਨੂੰ ਲੱਭਦੇ ਨਹੀਂ ਹਨ, ਲੱਭਣ ਵਿੱਚ ਨਹੀਂ ਆਉਂਦੇ, ਪਰ ਦੱਸਦੇ ਆ ਵੀ ਇੱਕ ਦੋ ਬ੍ਰਹਮ ਗਿਆਨੀ ਸਿੰਘ ਜਿਹੜੇ ਹੈ, ਸਰੀਰ ਜਿਹੜੇ ਹੈ, ਉਹ ਅਜੇ ਵੀ ਆਨੰਦਪੁਰ ਸਾਹਿਬ ਦੀ ਧਰਤੀ 'ਤੇ ਮੌਜੂਦ ਰਹਿੰਦੇ ਆ ਜੀ। ਔਰ ਹੋ ਸਕਦਾ ਇਹਦੇ 'ਚ ਕੋਈ ਅੱਥ ਕਥਨੀ ਨਹੀਂ ਹੈ, ਸਤਿਗੁਰਾਂ ਦੇ ਵਸਾਏ ਨਗਰ ਨੇ ਜੀ। ਸੋ ਮਹਾਰਾਜ ਗਰੀਬ ਨਿਵਾਸ ਕਿਰਪਾ ਕਰਨ, ਤੁਹਾਨੂੰ ਸਾਰਿਆਂ ਨੂੰ ਆਨੰਦਪੁਰ ਸਾਹਿਬ ਵਸਣ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਸੱਚੇ ਪਾਤਸ਼ਾਹ ਜੀ ਮਿਹਰ ਕਰਨ, ਕਿਰਪਾ ਕਰਨ, ਬਖਸ਼ਿਸ਼ ਕਰਨ। ਅੱਗੋਂ ਸਤਸੰਗਤ ਦੀ ਜੋ ਕਥਾ ਹੈ ਉਹ ਆਪਾਂ ਅਗਲੇ ਦਿਨਾਂ ਦੇ ਵਿੱਚ ਸਰਵਣ ਕਰਾਂਗੇ। ਸ੍ਰੀ ਆਨੰਦਪੁਰ ਸਾਹਿਬ ਕੁਝ ਇਹ ਵੀ ਦੱਸਦੇ ਹਨ ਕਿ ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ ਦਾ ਜਦੋਂ ਮਿਲਾਪ ਹੋਇਆ, ਉਹਨਾਂ ਕਿਹਾ ਵੀ ਆਨੰਦ ਪਾਇਆ ਮੇਰੀ ਮਾਂ, ਇਹ ਸਤਿਗੁਰੂ ਮੈਂ ਪਾਇਆ। ਆਨੰਦਪੁਰ ਸਾਹਿਬ ਦਾ ਨਾਮ ਵਾਕਈ ਆਨੰਦਪੁਰ ਹੈ, ਕਿਉਂ? ਇਹ ਵਾਕਈ ਆਨੰਦ ਦਾ ਸੋਮਾ ਹੈ। ਕਾਰਨ ਕੀ ਹੈ? ਕਿਉਂਕਿ ਉੱਥੇ ਗੁਰੂ ਦੀ ਪ੍ਰਾਪਤੀ ਹੁੰਦੀ ਜੀ। ਸਭ ਤੋਂ ਪਹਿਲਾਂ ਗੁਰੂ ਵਾਲੇ ਹੁਣ ਦੇ ਸਮੇਂ 'ਚ ਗੁਰੂ ਵਾਲੇ ਬਣਨਾ ਕਿਵੇਂ ਹੈ, ਖੰਡੇ ਬਾਟੇ ਦੀ ਪੌਲ ਛਕਾਈ ਸਤਿਗੁਰਾਂ ਨੇ ਆਨੰਦਪੁਰ ਸਾਹਿਬ ਦੀ ਧਰਤੀ 'ਤੇ। ਗੁਰੂ ਵਾਲਾ ਬੰਦਾ ਬਣਦਾ ਜੀ, ਅਤੇ ਜਦੋਂ ਮਨੁੱਖ ਗੁਰੂ ਵਾਲਾ ਬਣ ਗਿਆ ਅਤੇ ਗੁਰੂ ਸਾਹਿਬ ਦੇ ਦੱਸੇ ਆਸ਼ੇ ਅਨੁਸਾਰ ਰਹਿੰਦਾ, ਫਿਰ ਜ਼ਿੰਦਗੀ ਆਨੰਦ ਨਾਲ ਭਰ ਜਾਂਦੀ ਹੈ। ਸਤਿਗੁਰੂ ਜੀ ਮਿਹਰ ਕਰਨ, ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਆਨੰਦ ਦੀ ਦਾਤ ਬਖਸ਼ਣ ਜੀ, ਆਨੰਦ ਦੀ ਦਾਤ ਬਖਸ਼ਣ। ਆਨੰਦ ਆਤਮਕ ਅਵਸਥਾ ਦਾ ਨਾਮ ਹੈ, ਹਰ ਸ਼ਬਦ ਦਾ ਉਲਟ ਭਾਵੀ ਸ਼ਬਦ ਹੈਗਾ ਜੀ, ਓਪੋਜ਼ਿਟ ਵਰਡ ਹੈ। ਜਿਵੇਂ ਦਿਨ ਦਾ ਰਾਤ ਹੈ, ਸਤਸੰਗਤ ਜੀ, ਸੂਰਜ ਦਾ ਚੰਦ ਹੈ, ਖੁਸ਼ੀ ਦਾ ਗਮੀ ਹੈ, ਚਾਨਣ ਦਾ ਹਨੇਰਾ ਹੈ, ਹਰਖ ਦਾ ਸੋਗ ਹੈ, ਅਤੇ ਇਸੇ ਤਰ੍ਹਾਂ ਆਨੰਦ ਦਾ ਉਲਟ ਸ਼ਬਦ ਨਹੀਂ ਵਿਦਵਾਨ ਦੱਸਦੇ, ਵੀ ਉਲਟ ਸ਼ਬਦ ਨਹੀਂ ਹੈ, ਬਸ ਮਨ ਖੇੜੇ ਵਿੱਚ, ਮਨ ਉਦਾਸ ਨਹੀਂ ਹੈ। ਉਦਾਸ ਆਨੰਦ ਦਾ ਉਲਟ ਭਾਵੀ ਸ਼ਬਦ ਨਹੀਂ ਹੈ, ਆਨੰਦ ਆਨੰਦ ਹੀ ਹੈ। ਅਤੇ ਬਾਣੀ 'ਚ ਕਹਿੰਦੇ ਫਲ ਗੁਣ ਆਨੰਦ ਉਪਾਰਜਨ, ਹਰ ਸੱਜਣ ਪ੍ਰਗਟੇ ਆਏ। ਜਦੋਂ ਫੱਗਣ ਦੇ ਮਹੀਨੇ ਦੀ ਵਿਆਖਿਆ ਹੁੰਦੀ ਹੈ, ਫੱਗਣ ਦਾ ਹੀ ਮਹੀਨਾ ਚੱਲ ਰਿਹਾ, ਮਹਾਰਾਜ ਕਹਿੰਦੇ ਉਹਦੇ ਅੰਦਰ ਆਨੰਦ ਬਣ ਜਾਂਦਾ ਜਿਹਦੇ ਅੰਦਰ ਵਾਹਿਗੁਰੂ ਸੱਜਣ ਪ੍ਰਗਟ ਹੋ ਜਾਂਦਾ ਹੈ, ਉਹਦੇ ਅੰਦਰ ਆਨੰਦ ਬਣਦਾ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਫਿਰ ਇਸ ਨਗਰੀ ਨੂੰ ਬਹੁਤਾ ਹੀ ਮਾਣ ਬਖਸ਼ਿਸ਼ ਕਰ ਦਿੱਤਾ। ਹੈੱਡਕੁਆਰਟਰ ਸੀਗਾ ਮਹਾਰਾਜ ਜੀ, ਹਰ ਇੱਕ ਬੰਦੇ ਦਾ ਕੋਈ ਹੈੱਡਕੁਆਰਟਰ ਹੁੰਦਾ, ਇਹ ਮਹਾਰਾਜ ਦਾ ਹੈੱਡਕੁਆਰਟਰ ਰਿਹਾ ਜੀ, ਹੁਣ ਵੀ ਹੈੱਡਕੁਆਰਟਰ ਹੈ। ਅਤੇ 6 ਤਰੀਕ ਤੋਂ ਹੋਲਾ ਮਹੱਲਾ ਆਰੰਭ ਹੈ, 6, 7, 8 ਤਿੰਨ ਦਿਨ ਦਾ ਦੀਵਾਨ ਹੈ, ਅਖੰਡ ਪਾਠ ਸਾਹਿਬ ਆਰੰਭ ਹੋ ਜਾਂਦੇ ਆ। ਅਤੇ ਹੋਲਾ ਮਹੱਲਾ ਜਦੋਂ ਹੁੰਦਾ, ਪੰਥ ਵਿੱਚ ਇਹ ਗੱਲ ਪ੍ਰਸਿੱਧ ਹੈ ਕਿ ਸਤਿਸੰਗਤ ਜੀ 3 ਦਿਨ ਬਾਜਾਂ ਵਾਲੇ ਸਰੀਰ ਕਰਕੇ ਆਨੰਦਪੁਰ ਸਾਹਿਬ ਹਾਜ਼ਰ ਰਹਿੰਦੇ ਨੇ ਜੀ।
ਉਹ ਹੁਣ ਕਿਸ ਰੂਪ ਵਿੱਚ ਇਹ ਭਾਵਨਾ ਵਾਲਿਆਂ ਦੀਆਂ ਗੱਲਾਂ ਨੇ। ਜਦੋਂ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਨੂੰ ਤਿਆਗਿਆ ਨਾ ਜੀ, ਜਦੋਂ ਸਾਕੇ ਵਰਤੇ ਅਤੇ ਭਾਈ ਪ੍ਰਹਿਲਾਦ ਸਿੰਘ ਦੱਸਦੇ ਆ ਵੀ ਵੈਰਾਗ ਕਰਨ ਲੱਗ ਪਏ, ਮਹਾਰਾਜ ਘੋੜਾ ਮੋੜ ਕੇ ਵੇਖਦੇ ਆ, ਕਹਿੰਦੇ ਸਤਿਗੁਰੂ ਹੁਣ ਅਨੰਦਪੁਰ ਕਦੋਂ ਆਵਾਂਗੇ। ਮਹਾਰਾਜ ਕਹਿੰਦੇ ਸਿੰਘਾ ਕਿਤੇ ਵੀ ਹੋਈਏ, ਮਹਾਰਾਜ ਕਹਿੰਦੇ ਸੂਖਸ਼ਮ ਰੂਪ ਵਿੱਚ ਹੋਲੇ ਮਹੱਲੇ 'ਤੇ ਅਨੰਦਪੁਰ ਹੀ ਹੋਵਾਂ ਕਰਾਂਗੇ। ਇਹ ਮਹਾਰਾਜ ਜੀ ਦਾ ਬਚਨ ਹੈ। ਅਤੇ ਜਿਹੜਾ ਹੋਲੇ ਮਹੱਲੇ ਅਨੰਦਪੁਰ ਸਾਹਿਬ ਦਰਸ਼ਨ ਕਰ ਲੈਂਦਾ ਨਾ ਇੱਕ ਵਾਰੀ, ਸਾਰੇ ਸਾਲ ਲਈ ਬੈਟਰੀ ਚਾਰਜ ਹੋ ਜਾਂਦੀ ਸਤਸੰਗ ਦੀ। ਸਤਿਗੁਰੂ ਮਿਹਰ ਕਰਨ, ਕਿਰਪਾ ਕਰਨ, ਬਹੁਤ ਬਹੁਤ ਵਧਾਈਆਂ। ਅੱਜ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਲੰਗਰ ਵਸਾਇਆ ਅਤੇ ਕਿਰਪਾ ਰਹੀ। ਸਾਡੇ ਗੁਰੂ ਘਰ ਦੇ ਪ੍ਰਬੰਧਕਾਂ ਵਿੱਚੋਂ ਸਿਆਣੇ ਬਜ਼ੁਰਗ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ, ਜੋ ਕਿ ਗੁਰਦੁਆਰਾ ਸਾਹਿਬ ਇੱਥੇ ਆਡੀਟਰ ਦੀ ਸੇਵਾ ਕਰਦੇ ਨੇ, ਅਤੇ ਹੁਣ ਉਹਨਾਂ ਨੇ ਫਿਰ ਕਨੇਡਾ ਨੂੰ ਚਾਲਾ ਪਾਉਣਾ। ਸੋ ਉਹਨਾਂ ਦੀ ਅਰਦਾਸ ਬੇਨਤੀ ਹੈ ਵੀ ਸੱਚੇ ਪਾਤਸ਼ਾਹ ਉਹਨਾਂ ਦੀ ਯਾਤਰਾ ਸਫਲੀ ਕਰਨ, ਉਹਨਾਂ ਨੂੰ ਗੁਰੂ ਘਰ ਵੱਲੋਂ ਸਿਰੋਪਾਉ ਦਿੱਤਾ ਜਾਏਗਾ। ਇਹ ਕਈਆਂ ਨੂੰ ਨਹੀਂ ਪਤਾ ਹੁੰਦਾ ਵੀ ਆਡੀਟਰ ਕੀ ਹੈ। ਇਹ ਗੁਰੂ ਘਰ ਹੈ ਅਤੇ ਇੱਥੇ ਇੱਕ ਇੱਕ ਰੁਪਏ ਦਾ ਜਿਹੜਾ ਖਰਚਾ ਹੈ ਨਾ, ਇੱਕ ਇੱਕ ਰੁਪਏ ਦਾ ਖਰਚਾ, ਉਹਦਾ ਹਿਸਾਬ ਕਿਤਾਬ ਮੈਨੇਜ ਰੱਖਣਾ, ਕਿਵੇਂ ਕਰਨਾ, ਇਹ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਸੋ ਬੜੀ ਵੱਡੀ ਸੇਵਾ ਅਤੇ ਸਨਮਾਨ ਜਿਹੜਾ ਉਹ ਸੇਵਾ ਦਾ ਹੁੰਦਾ ਸਤਸੰਗ ਜੀ। ਵਿਅਕਤੀ ਦਾ ਕਾਹਦਾ ਸਨਮਾਨ ਹੈ, ਉਹਦੀ ਕੀਤੀ ਹੋਈ ਸੇਵਾ ਦਾ ਸਨਮਾਨ ਹੁੰਦਾ। ਸੋ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਉਹਨਾਂ ਨੇ ਫਿਰ ਕਨੇਡਾ ਜਾਣਾ ਆਪਣੇ ਬੱਚਿਆਂ ਦੇ ਕੋਲ, ਉਹਨਾਂ ਨੂੰ ਗੁਰੂ ਘਰ ਵੱਲੋਂ ਬਖਸ਼ਿਸ਼ ਸਿਰਪਾਓ ਡਾਕਟਰ ਗੰਡਾ ਸਿੰਘ ਜੀ ਦੇਣਗੇ। ਮਹਾਰਾਜ ਕਿਰਪਾ ਕਰਨ, ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖਣ, ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਸੱਚੇ ਪਾਤਸ਼ਾਹ ਇਹਨਾਂ ਨੂੰ ਬਖਸ਼ਣ ਅਤੇ ਗੁਰੂ ਘਰ ਦੀ ਸੇਵਾ ਕਰਦੇ ਰਹਿਣ, ਇਹ ਮਹਾਰਾਜ ਬਲ ਬਖਸ਼ਣ। ਮੈਂ ਅੱਜ ਵੈਸੇ ਹੱਸ ਰਿਹਾ ਸਾਂ, ਮੈਂ ਕਿਹਾ ਵੀ ਗੁਰਦੁਆਰਾ ਵੱਡਾ ਬਣਾਉਣਾ ਅਤੇ ਕਰੋੜ ਰੁਪਈਆ ਤੁਹਾਡੇ ਕੋਲੋਂ ਲੈਣਾ, ਕਰੋੜ ਰੁਪਈਆ ਲੈਣਾ। ਹਾਂਜੀ, ਅਤੇ ਚਲੋ ਅੱਧ ਤਾਂ ਕਰਨਗੇ ਹੀ ਨਾ। ਸੱਚੇ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ, ਇਹਨਾਂ ਦੇ ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖਣ। ਸਤਿਕਾਰਯੋਗ ਮਾਤਾ ਜੀ ਇੰਗਲੈਂਡ ਤੋਂ ਆਏ ਹਨ। ਕੀ ਨਾਮ ਮਾਤਾ ਜੀ ਦਾ? ਜਿਹੜੇ ਬੋਲੇ ਸੋ ਨਿਹਾਲ। ਸੋ ਬਾਹਰ ਬੈਠੇ ਨੇ ਉਹ ਬਜ਼ੁਰਗ ਹਨ, ਜੀ ਆਇਆਂ ਨੂੰ ਸੱਚੇ ਪਾਤਸ਼ਾਹ ਮਿਹਰ ਕਰਨ, ਭੁੱਲਾਂ ਦੀ ਮਾਫ਼ੀ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।